आप ले हो तुम कथा सुधारी। सतनाम श्री वाहेगुरु साहिब जी। दोहरा मत जिन की अनजान है, निंद है मूड गवार। मिल है परस्पर बोलते, कौला को तकरार। वाहेगुरु जी का खालसा, वाहेगुरु जी की फतेह। परम सन्मान जो गुरु रूप गुरु खालसा साध संगत जीओ, संध्या दे दीवान गुरु महाराज की गोद विच सजे हैं। आप जी ने श्री सुखमणी साहब जी दे पाठ, उपरंत सोधा रह राज साहब जी दे पाठ, गुरबाणी दे कीर्तन श्रवण कीते हैं। धन धन सतगुरु महाराज पंचम पातशाह जी। गुरु अर्जन देव जी का शहीदी दिहाड़ा बड़ी भावना श्रद्धा नाल संगतां मना रही ने, और श्री अखंड पाठ साहब जी आरंभ हैं। सवेरे भोग पैणगे। जप्यो जिन अर्जुन देव गुरु, फिर संकट जोन गर्भ न आयो। जिन्होंने गुरु अर्जन देव जी महाराज नू याद किया है, सतगुरु महाराज की बाणी पढ़ी है, सतगुरु महाराज का गुरमंत्र गुरु नाम जपया है, वो इस संसार दे विच दोबारा नहीं आउणगे। उन्हां दी चुरासी कट्टी जाएगी, गर्भ जूनी दे विच गोते नहीं खाणगे। ये महाराज की बाणी का फैसला है। भन मथुरा कछ भेद नहीं, गुरु अर्जुन प्रतख हर। ਭੱਟਾਂ ਨੂੰ ਕਿਸੇ ਨੇ ਪੁੱਛਿਆ ਕਿ ਜੇ ਰੱਬ ਵੇਖਣਾ ਹੋਵੇ ਤਾਂ ਕਿੱਥੇ ਵੇਖੀਏ? ਭੱਟ ਕਹਿੰਦੇ, ਗੁਰੂ ਅਰਜਨ ਦੇਵ ਜੀ ਨੂੰ ਵੇਖ ਲਓ, ਇਹੀ ਰੱਬ ਦਾ ਰੂਪ ਹਨ, ਕੋਈ ਫਰਕ ਨਹੀਂ। ਪ੍ਰਤੱਖ ਸਾਹਮਣੇ ਦਿਸਦੇ ਰੱਬ ਗੁਰੂ ਅਰਜਨ ਦੇਵ ਜੀ ਹਨ, ਜਿਨ੍ਹਾਂ ਨੇ ਤੱਤੀ ਤਵੀ 'ਤੇ ਬਹਿ ਕੇ ਵੀ ਤੇਰਾ ਕੀ ਆ ਮਿੱਠਾ ਲੱਗਾ। ਭਾਣਾ ਮੰਨਣ ਦੀ ਜਿਹੜੀ ਹੱਦ ਹੈ ਨਾ, ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਹੈ। ਅਤੇ ਉੱਥੋਂ ਫਿਰ ਸ਼ਹੀਦਾਂ ਦੀ ਮਹਾਨ ਜਥੇਬੰਦੀ ਖਾਲਸਾ ਪੰਥ ਪੈਦਾ ਹੋਇਆ। ਅੱਜ ਜਿੰਨੇ ਸਾਡੇ ਸ਼ਹੀਦ ਹਨ, ਐਵੇਂ ਨਹੀਂ ਸ਼ਹੀਦ ਹੋਏ, ਇਹਨਾਂ ਸ਼ਹੀਦਾਂ ਦੇ ਸਾਹਮਣੇ ਆਦਰਸ਼ ਹੋ ਆ ਜਾਂਦਾ ਸੀ ਗੁਰੂ ਅਰਜਨ ਦੇਵ ਜੀ ਦਾ। ਕਹਿੰਦੇ ਜਦੋਂ ਦਿੱਲੀ ਚਾਂਦਨੀ ਚੌਂਕ ਵਿੱਚ ਦੇਗ ਉਬਾਲੀ ਗਈ, ਭਾਈ ਦਿਆਲੇ ਨੂੰ ਦੇਗ 'ਚ ਬਿਠਾਉਣ ਲੱਗੇ, ਅਤੇ ਭਾਈ ਦਿਆਲੇ ਨੇ ਕੀ ਕਿਹਾ ਸੀ? ਕਹਿਣ ਲੱਗੇ, ਹੇ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਵੇਂ ਜਹਾਂਗੀਰ ਦੀ ਦੇਗ 'ਚ ਤੁਸੀਂ ਉੱਬਲੇ ਸੀ, ਇੱਥੇ ਵੀ ਤੁਸੀਂ ਉੱਬਲਣਾ, ਮੈਂ ਨਹੀਂ ਕੁਝ ਕਰ ਸਕਦਾ। ਤੁਹਾਡੀ ਕਲਾ ਵਰਤੇਗੀ, ਤੁਹਾਡੀ ਮਿਹਰ ਹੋਵੇਗੀ, ਅਤੇ ਤਾਂ ਇਹ ਸਿੱਖੀ ਸਿਦਕ ਨਿਭੇਗਾ। ਅਤੇ ਭਾਈ ਸਾਹਿਬ ਭਾਈ ਦਿਆਲਾ ਜੀ ਦੇਗ ਚੁੱਬਲ ਗਏ, ਸ਼ਹੀਦ ਹੋ ਗਏ। ਗੁਰੂ ਅਰਜਨ ਦੇਵ ਜੀ ਸਾਹਮਣੇ ਸਨ, ਭਾਈ ਮਤੀ ਦਾਸ ਆਰੇ ਨਾਲ ਚਿਰ ਗਏ, ਭਾਈ ਸਤੀ ਦਾਸ ਰੂਈ 'ਚ ਲਪੇੜ ਕੇ ਸਾੜੇ ਗਏ, ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ, ਭਾਈ ਤਾਰੂ ਸਿੰਘ ਦੀ ਖੋਪਰੀ ਲਾਈ ਗਈ, ਭਾਈ ਮਹਤਾਬ ਸਿੰਘ ਨੂੰ ਚਰਖੜੀ ਚਾੜਿਆ ਗਿਆ, ਲੱਖਾਂ ਸਿੰਘ ਸਿੰਘਣੀਆਂ ਬੱਚੇ ਸ਼ਹੀਦ ਹੋਏ। ਤਸੀਹੇ ਬੜੇ ਅਸਹਿ ਅਤੇ ਅਕਹਿ ਸਨ। ਵਰਤਮਾਨ ਸਮੇਂ ਦੇ ਵਿੱਚ ਵੀ ਬੜੇ ਬੜੇ ਸਿੰਘਾਂ ਨੂੰ ਤਸੀਹੇ ਦਿੱਤੇ ਗਏ, ਪਰ ਕਦੀ ਵੀ ਖਾਲਸਾ ਸ਼ਹੀਦੀ ਪਾਉਣ ਤੋਂ ਡੋਲਿਆ ਨਹੀਂ, ਕਿਉਂਕਿ ਸਾਹਮਣੇ ਗੁਰੂ ਅਰਜਨ ਦੇਵ ਜੀ ਸਨ। ਐਸੇ ਸਤਿਗੁਰੂ ਮਹਾਰਾਜ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ, ਜਿਨ੍ਹਾਂ ਦਾ ਸ਼ਹੀਦੀ ਦਿਹਾੜਾ ਸਵੇਰੇ ਸੰਗਤਾਂ ਮਨਾ ਰਹੀਆਂ ਨੇ। ਪਿਛਲੇ ਵੀਕ ਵੀ ਮਨਾਇਆ ਸੀ, ਕਈ ਸੱਜਣ ਕਹਿੰਦੇ ਰੋਜ਼ ਰੋਜ਼ ਮਨਾਉਂਦੇ ਹੋ। ਮੈਂ ਕਿਹਾ ਜਿੰਨੀ ਵਾਰੀ ਮਰਜ਼ੀ ਮਨਾਓ, ਗੁਰੂ ਨੂੰ ਯਾਦ ਹੀ ਕਰਨਾ, ਗੁਰੂ ਦੀ ਸਿਮਰਨ ਕਰਨਾ, ਗੁਰੂ ਦੇ ਚਰਨ ਫੜਨੇ ਆ, ਰੋਜ਼ ਹੀ ਅਸੀਂ ਤਾਂ ਗੁਰੂ ਨੂੰ ਯਾਦ ਕਰਨਾ। ਸਤਿਗੁਰੂ ਤਾਂ ਸਦਾ ਸਦਾ ਹੀ ਸਾਡੇ ਅੰਗ ਸੰਗ। ਐਵੇਂ ਛੋਟੀਆਂ ਛੋਟੀਆਂ ਸੋਚਾਂ ਨਾ ਰੱਖੋ, ਸੋਚ ਆਪਣੀ ਵਿਸ਼ਾਲ ਕਰੀਏ ਅਤੇ ਗੁਰੂ ਦੇ ਪਿਆਰ ਵਿੱਚ ਆਈਏ। ਕਥਾ ਚੱਲ ਰਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੀ। ਛੇਵੇਂ ਪਾਤਸ਼ਾਹ ਨੇ
मेरी पीरी दियां तेगां धारण कीतियां, श्री अकाल तख्त साहब की रचना की, भगती दे नाल शक्ति जोड़ी, नगारे निशान घोड़े हथियार शस्त्र शिकार खेडना जंगी करतब करने पेंदे खां वर्गे सूरमे नूं पालिया, ये जड़ियां चीज़ां सन आम लोगों हजम नहीं हुई। कई लोग मेरे वर्गे होंदे ने करना कराना कुछ नहीं, गल्लां दे नाल बड़े पहाड़ ढांदे ने, अपना फिक्र नहीं करते दूजे का फिक्र करते। ब्रह्म ज्ञानी दे विच ते आम बंदे च फर्क ये है, ब्रह्म ज्ञानी की दृष्टि अपनी आत्मा ते हुंदी है, संसारी बंदे की दृष्टि दूजे की क्रिया ते हुंदी है। वो फलाना की कर रहा, वो वेखो जी उन्हें की करता जी, वो फलाने के घर ये हो गया, फलाने के घर ये हो गया, इदा की निंदा चुगली करते हैं। पर खालसा जी सारी उम्र लंघ जाती पर ले कख नहीं पैंदा, खाली हाथ आए खाली हाथ चले गए। साडे वर्गियां दी तां निंदा होनी होनी है, गुरुआं दी भी कर देंदे। गुरु हरगोबिंद साहब की किन्नी निंदा हुई, आपां कल भी कथा सुनी परसों भी सुनी, ते लड़ी वार अजे चलनी है, क्योंकि भाई गुरदास जी ने अपनी 26वीं वार की 23वीं ते 24वीं पौड़ी च एक सारी कहानी लिखी है। कहिंदे गुरु साहब बारे लोग उंगलां उठांदे सी कि मंजी बह संतोख दा कुत्ते रख शिकार खड़ाया। पहले गुरु दे मंजी ते बह के उपदेश देंदे सी, ए गुरु किहो जे आ गए ने, ए कुत्ते रख के शिकार खेडण जांदे ने। शिकारी कुत्ते पाल ले ने, बाज पाल ले ने, चीते पाल ले ने, जुर्रे पाल ले ने। एक बाणी कर गुण गाउंदा कथे ना सुने ना गाव सुनाया, पातशाह करयाम दे गढ़ चढ़िया पातशाह चढ़ाया, उम्मत महल न पावदी दुखी दुष्ट आगू मूँह लाया। इधर महाराज की बेटी के विआह दियां तैयारियां हो रही ने, उधर जंग दियां तैयारियां हो रही। महापुरशां के सामने किन्नियां कु दिक्कतां आउंदियां ने, महापुरश बनना बड़ा औखा है, जिन्नियां ज़्यादा मुसीबतां आउंदियां ने उन्ने ही महान हुंदे ने, वड्डे होई जांदे ने। जिन्ना ज़्यादा तूफान आएगा बाज उन्ना ही उच्चा उच्चा उड्डेगा। सच्चे पातशाह महाराज के सामने गुरु हरगोबिंद साहब के सामने चुनौतियाँ किनिया, एक पासे जालम सरकार है, चंदू वर्गे सुलभी सुली खान के परिवार के लोग, चंदू के परिवार के लोग गुरु घर के वैरी ने, सके ताए का पुत्र बराबर गद्दी लाई बैठा है मेहरबान। इस तो इलावा साध संगत जी जालम सरकार दे बड़े बड़े अफसर गुरु की शान वेख के सड़दे ने। उधर साढ़े वर्गे नाले तो कहते असी गुरु के सिख हाँ, तो नाले गुरु की निंदा करते। जदों महापुरश किसी काम से तुरदे ना, उन्होंने चारे पास्यों इदा दी समस्या आउंदी है, पर वो अपना राह नहीं छड़दे, तुरे जाते बेपरवाह होके जो मर्जी दुनिया कहिंदी कही जावे। आओ महाराज की खेड सरवण करिए प्रेम नाल, मीरी पीरी दे मालक छेवें पातशाह नूं याद करदे आखिए सतनाम श्री वाहेगुरु साहिब जी, सतनाम श्री वाहेगुरु। दोहरा मत जिन की अनजान है, महाराज सच्चे पातशाह जी दी महिमा तो जिहड़े अनजान हन, जिन्हां दी बुद्धि छोटी है, मत जिन की अनजान है, जेड़े गुरु की मत गुरु की वड्याई समझ नहीं सकते। निंद है मूड गवार, मूर्ख गुरु की निंदा करन लग पे। मिल है परस पर बोलते, आपस जिथे भी बहंदे ने निंदक निंदा ही करते ने, की गल्लां करते ने। कौलां को तकरार, होर ते कोई गल नहीं आउंदी, माता कौलां दा किस्सा छेड़ लैंदे, कहंदे ये काजी की कुड़ी है, मुसलमाना की कुड़ी है, गुरु घर च क्यों आ गई है, इनू क्यों पनाह दिती गुरु घर दे विच। जदों भी बहिंदे ने निंदक उस किस्से नूं छेड़दे ने। चौपाई श्री गुरु रामदास बड़ियाई, कहिंदे ने गुरु रामदास की बड़ी बड़ियाई सी, बड़ी उस्तर सी, बड़ी महिमा सी। ऐसा भी विद्वाना ने कई गल्लां दी समानतावां कीतियां, दसां पातशाहियां विचों सब तो ज़्यादा बड़ियाई श्री गुरु रामदास जी की होई है। आखो श्री वाहेगुरु, सब तो ज़्यादा जे धन धन हुई है ना,
ਅੱਜ ਵੀ ਹੋ ਰਿਹਾ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ ਹਰ ਇੱਕ ਬੰਦੇ ਦੇ ਮੂੰਹ ਤੋਂ ਅੱਜ ਤੱਕ ਨਿਕਲਦਾ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਲਾ ਮਾਤ ਆਪ ਸਿਰਜਣ ਹਾਰੇ ਧਾਰਿਆ। ਗੁਰੂ ਮਹਾਰਾਜ ਦੀ ਬਾਣੀ ਵਿੱਚ ਭੱਟਾਂ ਦੇ ਸਵਈਆਂ 'ਚ ਵੀ ਸਭ ਤੋਂ ਜ਼ਿਆਦਾ ਸਵਈਏ ਕਹਿੰਦੇ ਨੇ, ਸਵਈਏ ਮਹੱਲੇ ਚੌਥੇ ਕੇ, ਗੁਰੂ ਰਾਮਦਾਸ ਜੀ ਦੀ ਵਡਿਆਈ ਦੇ ਸਵਈਏ ਸਭ ਤੋਂ ਜ਼ਿਆਦਾ ਨੇ ਭੱਟਾਂ ਦੇ ਸਵਈਆਂ 'ਚ। ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅਤੇ ਸੱਤੇ ਬਲਵੰਡੇ ਨੇ ਵੀ ਲਿਖਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਭਾਈ ਨੰਦ ਲਾਲ ਜੀ ਨੇ ਵੀ ਵਡਿਆਈ ਕੀਤੀ ਗੁਰੂ ਰਾਮਦਾਸ ਜੀ ਦੀ, ਸਾਰੇ ਕਵੀਆਂ ਨੇ ਕੀਤੀ ਹੈ, ਮਹਾਂਪੁਰਸ਼ਾਂ ਨੇ ਕੀਤੀ ਹੈ। ਹਰ ਬੱਚੇ ਦੇ ਮੂੰਹ ਤੋਂ ਜਦੋਂ ਅੰਮ੍ਰਿਤਸਰ ਜਾਈਦਾ ਹਰਿਮੰਦਰ ਸਾਹਿਬ, ਭਾਵੇਂ ਕੋਈ ਪੜ੍ਹਿਆ ਹੋਵੇ ਭਾਵੇਂ ਅਨਪੜ੍ਹ ਹੋਵੇ, ਮੂੰਹ ਤੋਂ ਨਿਕਲਦਾ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਸ ਕਰਕੇ ਦਸਾਂ ਪਾਤਸ਼ਾਹੀਆਂ 'ਚੋਂ ਸਭ ਤੋਂ ਜ਼ਿਆਦਾ ਵਡਿਆਈ ਜਿਹੜੀ ਹੋਈ ਹੈ ਉਹ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਹੋਈ ਹੈ। ਰਹਿ ਵਿਰਾਗ ਨਿਤ ਦ੍ਰਿਗ ਜਲ ਜਾਈ, ਕਿਉਂਕਿ ਗੁਰੂ ਰਾਮਦਾਸ ਜੀ ਵਿਰਾਗ ਦੀ ਮੂਰਤੀ ਸਨ। ਬਹੁਤ ਸੋਹਣਾ ਚਿਹਰਾ, ਸੁੰਦਰ ਜਾਹੋ ਜਲਾਲ ਭਰਿਆ ਹੋਇਆ ਸਰੀਰ, ਸੁੰਦਰ ਦਾੜਾ ਬੜਾ ਲੰਮਾ ਅਤੇ ਬੜਾ ਸੁੰਦਰ ਸੀਗਾ, ਅਤੇ ਅੱਖਾਂ ਵਿੱਚੋਂ ਹਰ ਵੇਲੇ ਨਾ ਮੈਂ ਨੀਰ ਵਹੇ ਵਹਿ ਚੱਲੇ ਜੀ, ਅੱਖਾਂ ਵਿੱਚੋਂ ਹੰਝੂ ਜਿਹੜੇ ਸੀ ਨਾ ਵਗਦੇ ਹੀ ਰਹਿੰਦੇ ਸੀ, ਉਹਨਾਂ ਦਾ ਜਿਹੜਾ ਹਜ਼ੂਰੀਆ ਸੀ ਉਹ ਗਿੱਲਾ ਰਹਿੰਦਾ ਸੀ। ਹਰ ਵੇਲੇ ਉਹ ਗੁਰੂ ਰਾਮ ਅਮਰਦਾਸ ਜੀ ਨੂੰ ਯਾਦ ਕਰਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ, ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਕਾਸ਼, ਗੁਰਮਤਿ ਨਾਮ ਮੇਰਾ ਪ੍ਰਾਣ ਸਿਖਾਈ, ਹਰ ਕੀਰਤ ਹਮਰੀ ਰਹਿ ਰਾਸ। ਆਪਣੇ ਗੁਰੂ ਨੂੰ ਯਾਦ ਕਰਦੇ ਰਹਿਣਾ, ਤੇ ਉਹਨਾਂ ਦੀਆਂ ਅੱਖਾਂ 'ਚ ਹਰ ਵੇਲੇ ਵਿਰਾਗ ਦਾ ਜਲ ਚੱਲਦਾ ਰਹਿੰਦਾ ਸੀ। ਇੱਕ ਰਸ ਬਿਰਤੀ ਸਦਾ ਚਿੱਤ ਸ਼ਾਂਤੀ, ਇੱਕ ਰਸ ਬਿਰਤੀ ਸੀ, ਚਿੱਤ ਸ਼ਾਂਤ ਸੀ। ਪੂਰੇ 22 ਸਾਲ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਦੀ ਸੇਵਾ ਕੀਤੀ ਸੀ। ਇੱਕ ਦਿਨ ਸੇਵਾ ਕਰੀਏ ਨਾ ਅਤੇ ਆਪਾਂ ਥੱਕ ਜਾਂਦੇ ਹਾਂ, ਉਹ 22 ਸਾਲ ਨਹੀਂ ਥੱਕੇ ਗੁਰੂ ਸਾਹਿਬ ਦੀ ਸੇਵਾ, ਦਿਨ ਰਾਤ ਖੜ੍ਹੇ ਕਰੇ ਹਰ ਚਾਕਰੀ, ਫਿਰ ਸੇਵਾ ਵੀ ਜਵਾਈ ਹੋ ਕੇ ਸੇਵਾ ਕਰਨੀ, ਸਹੁਰਿਆਂ ਦੇ ਘਰ ਰਹਿਣਾ, ਲੋਕਾਂ ਦੇ ਬੋਲ ਕਬੋਲ ਸਹਿਣੇ, ਉਹਦੀ ਪਰਵਾਹ ਨਹੀਂ ਕੀਤੀ, ਦੁਨੀਆ ਚੰਗਾ ਕਹਿੰਦੀ ਮਾੜਾ ਕਹਿੰਦੀ ਉਹ ਨਹੀਂ ਸੋਚਿਆ, ਬਸ ਸੇਵਾ ਹੀ ਕੀਤੀ। ਅਤੇ ਸਤਿਗੁਰੂ ਰਾਮਦਾਸ ਜੀ ਮਹਾਰਾਜ 7 ਸਾਲ ਗੁਰਤਾ ਗੱਦੀ 'ਤੇ ਵੀ ਰਹੇ, 22 ਸਾਲ ਸੇਵਾ ਕੀਤੀ, ਫਿਰ ਗੁਰੂ ਬਣੇ, 7 ਸਾਲ ਗੁਰਤਾ ਗੱਦੀ ਨੂੰ ਭਾਗ ਲਾਏ, ਅਤੇ ਉਦੋਂ ਵੀ ਵਿਰਾਗ ਵਿੱਚ ਹੀ ਰਹੇ। ਹਾਂਜੀ, ਜਿਨ ਕੇ ਮੋਹ ਨਾ ਮਾਇਆ ਤਾਤੀ, ਧੰਨ ਗੁਰੂ ਰਾਮਦਾਸ ਜੀ ਦੇ ਮਨ ਵਿੱਚ ਨਾ ਮੋਹ ਸੀ ਨਾ ਮਾਇਆ ਸੀ, ਤੱਤੀ ਮਾਇਆ ਸੰਸਾਰ ਦੀ ਨੇੜੇ ਨਹੀਂ ਆਉਣ ਦਿੱਤੀ। ਕੋਈ ਮੋਹ ਮਾਇਆ ਤੋਂ ਇੰਨਾ ਨਿਰਲੇਪ ਹੋ ਨਹੀਂ ਸਕਦਾ ਜਿੰਨੇ ਗੁਰੂ ਰਾਮਦਾਸ ਜੀ ਨਿਰਲੇਪ ਰਹੇ ਹਨ। ਸਤ ਸੰਗਤ ਕਰਤੇ ਦਿਨ ਬੀਤੇ, ਸਾਰੀ ਜ਼ਿੰਦਗੀ ਸਤਸੰਗ ਕਰਦਿਆਂ ਬੀਤੀ। ਪਹਿਲਾਂ ਜਦੋਂ ਗੋਇੰਦਵਾਲ ਸਾਹਿਬ ਸੇਵਾ ਕਰਦੇ ਸੀ ਨਾ, ਸਭ ਤੋਂ ਪਹਿਲਾਂ ਉੱਠਣਾ ਅੰਮ੍ਰਿਤ ਵੇਲੇ, ਅਤੇ ਜੇ ਬੌਲੀ ਸਾਹਿਬ ਦੀਆਂ ਜਿਹੜੀਆਂ ਕਹੀਆਂ ਅਤੇ ਟੋਕਰੀਆਂ ਨਾ, ਉਹ ਕੋਈ ਕੋਠੜੀ 'ਚ ਰੱਖ ਸਾਂਭ ਕੇ ਰੱਖੀਆਂ ਹੁੰਦੀਆਂ ਸੀ ਰਾਤ ਦੀਆਂ, ਆਪ ਇਸ਼ਨਾਨ ਕਰਕੇ ਨਿਤਨੇਮ ਕਰਕੇ, ਅਤੇ ਸਭ ਤੋਂ ਪਹਿਲਾਂ ਉਹ ਕੋਠੜੀ ਖੋਲ੍ਹਣੀ। ਕਈਆਂ ਬਾਟੇ ਤਸਲੇ ਜਿਹਨੂੰ ਕਹਿੰਦੇ ਆ, ਉਹ ਕੱਢ ਕੇ ਹਜ਼ਾਰਾਂ ਦੀ ਤਾਦਾਦ 'ਚ ਸੰਗਤਾਂ ਨੂੰ ਆਪਣੇ ਹੱਥੀਂ ਵੰਡਣੇ, ਫਿਰ ਇੱਕ ਕਹੀ ਆਪ ਫੜ ਲੈਣੀ, ਕਦੀ ਕਹੀ ਨਾਲ ਮਿੱਟੀ ਪੁੱਟਣੀ, ਅਤੇ ਕਦੀ ਬੌਲੀ ਸਾਹਿਬ ਵਿੱਚੋਂ ਟੋਕਰੀ ਨਾਲ ਮਿੱਟੀ ਪਾ ਕੇ ਬਾਹਰ ਸੁੱਟਣੀ। ਅਤੇ ਇਹ ਸੇਵਾ ਬੜੀ ਤਗੜੀ ਸੀ, ਸ਼ਾਮ 8-7 ਵਜੇ ਤੱਕ, ਜਿੰਨਾ ਚਿਰ ਦਿਨ ਨਹੀਂ ਸੀ ਛਿਪਦਾ, ਸਾਰਾ ਦਿਨ ਇਹ ਸੇਵਾ ਕਰਨੀ। ਸੇਵਾ ਕਰਨ ਤੋਂ ਬਾਅਦ ਸਾਰੀਆਂ ਸੰਗਤਾਂ 'ਤੇ ਆਪਣੇ ਆਪਣੇ ਕੰਮ 'ਤੇ ਆਪਣੇ ਆਸਣਾਂ 'ਤੇ ਚਲੀ ਜਾਂਦੀਆਂ, ਉਹਨਾਂ ਦੀਆਂ ਟੋਕਰੀਆਂ ਸਾਰੀਆਂ ਇਕੱਠੀਆਂ ਕਰ ਕਰਕੇ ਉਸ ਕੋਠੜੀ 'ਚ ਰੱਖਣੀਆਂ, ਨਾਲ ਕਈਆਂ ਸਾਰੀਆਂ ਸਾਂਭ ਕੇ ਉਸ ਕੋਠੜੀ 'ਚ ਰੱਖਣੀਆਂ, ਫਿਰ ਉਹਨੂੰ ਕੁੰਡੀ ਲਾ ਦੇਣੀ, ਸਵੇਰੇ ਆ ਕੇ ਉਹ ਕੁੰਡੀ ਖੋਲ੍ਹਣੀ। ਅਤੇ ਦਿਨ ਰਾਤ ਇਸ ਤਰ੍ਹਾਂ ਜ਼ਿੰਦਗੀ ਸਾਰੀ ਗੁਰੂ ਸਾਹਿਬ ਦੀਆਂ ਸੇਵਾਵਾਂ ਜਿੱਥੇ ਜਿੱਥੇ ਵੀ ਸਨ ਸ਼੍ਰੀ ਗੁਰੂ ਰਾਮਦਾਸ ਜੀ ਕਰਦੇ, ਫਿਰ ਜਿੰਨੇ ਵੀ ਗੁਰੂ ਘਰ ਦੇ ਸਿੱਖ ਸੀ, ਭਾਈ ਪਾਰੋ ਜੀ, ਭਾਈ ਬੱਲੂ ਜੀ, ਭਾਈ ਲਾਲੋ ਜੀ, ਭਾਈ ਜੀਵਾ ਜੀ, ਭਾਈ ਤਿੰਗਾ ਨਾਈ ਜੀ, ਇਹੋ ਜਿਹੜੇ ਬ੍ਰਹਮ ਗਿਆਨੀ ਸਨ, ਉਹਨਾਂ ਦੇ ਨਾ ਚਰਨਾਂ ਦੀ ਧੂੜ ਬਣ ਕੇ ਰਹਿਣਾ,
ਇਹ ਨਹੀਂ ਕਹਿਣਾ ਵੀ ਇਹ ਮੈਂ ਇਹਨਾਂ ਤੋਂ ਵੱਡਾ ਹਾਂ, ਨਾ, ਇਹ ਸਿੱਖ ਮੇਰੇ ਤੋਂ ਵੱਡੇ ਆ। ਸਾਰਿਆਂ ਨੂੰ, ਬਾਬਾ ਮੋਹਰੀ ਜੀ ਨੂੰ, ਬਾਬਾ ਮੋਹਨ ਜੀ ਨੂੰ, ਕਿਸੇ ਨੂੰ ਵੀ ਜਵਾਬ ਨਹੀਂ ਦੇਣਾ। ਆਪ ਸਾਰਿਆਂ ਤੋਂ ਨੀਵੇਂ ਬਣ ਕੇ ਰਹੇ, ਧੰਨ ਗੁਰੂ ਰਾਮਦਾਸ ਜੀ। ਅਤੇ ਫਿਰ ਜਦੋਂ ਗੁਰਤਾ ਗੱਦੀ 'ਤੇ ਬੈਠੇ ਤਾਂ ਫਿਰ ਵੀ ਗੁਰਸਿੱਖਾਂ ਦਾ ਸਤਿਕਾਰ ਨਹੀਂ ਛੱਡਿਆ, ਅਦਬ ਰੱਖਿਆ ਬਾਬਾ ਬੁੱਢਾ ਜੀ ਦਾ। ਬਾਬਾ ਸ਼੍ਰੀ ਚੰਦ ਜੀ ਸ਼੍ਰੀ ਅੰਮ੍ਰਿਤਸਰ ਆਏ ਮਿਲਣ ਵਾਸਤੇ, ਅਤੇ ਬੀਬੀ ਭਾਨੀ ਜੀ ਉਹਨਾਂ ਨੂੰ ਗੁਰੂ ਰਾਮਦਾਸ ਕਹਿੰਦੇ ਤੁਸੀਂ ਆਪਣੇ ਹੱਥੀਂ ਪ੍ਰਸ਼ਾਦਾ ਛਕਾਉਣਾ। ਸਤਿਗੁਰਾਂ ਦੇ ਵੱਡੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਆ ਰਹੇ ਨੇ, ਅਤੇ ਅਸੀਂ ਉਹਨਾਂ ਨੂੰ ਲੈਣ ਚੱਲੇ। ਅੱਗੋਂ 2-3 ਮੀਲ ਅੱਗੋਂ ਦੀ ਲੈਣ ਗਏ ਬਾਬਾ ਸ਼੍ਰੀ ਚੰਦ ਜੀ ਨੂੰ, ਜਾ ਕੇ ਚਰਨਾਂ 'ਚ ਨਮਸਕਾਰ ਕੀਤੀ ਅਤੇ ਉਹਨਾਂ ਨੇ ਮਹਾਰਾਜ ਨੂੰ ਨਮਸਕਾਰ ਕੀਤੀ, ਅਤੇ ਕਹਿੰਦੇ ਨਾਲ ਲਿਆਏ। ਅਤੇ ਬਾਬਾ ਜੀ ਪਰਖਣ ਵਾਸਤੇ ਕਹਿੰਦੇ ਪੁਰਖਾ ਦਾੜਾ ਬੜਾ ਵੱਡਾ ਰੱਖਿਆ ਹੋਇਆ। ਕਹਿਣ ਲੱਗੇ ਮਹਾਰਾਜ ਤੁਹਾਡੇ ਵਰਗੇ ਮਹਾਂਪੁਰਸ਼ਾਂ ਦੇ ਚਰਨ ਝਾੜਨ ਵਾਸਤੇ ਰੱਖਿਆ ਹੋਇਆ। ਅਤੇ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਬਸ ਇਹੀ ਗੱਲਾਂ ਕਰਕੇ ਤਾਂ ਤੁਸੀਂ ਵੱਡੇ ਹੋ, ਤੁਹਾਡੀ ਇਹ ਨਿਮਰਤਾ ਹੀ ਆ ਜਿਹੜੀ ਤੁਸੀਂ ਇਸ ਮਹਾਨ ਗੱਦੀ 'ਤੇ ਪਹੁੰਚ ਗਏ। ਸੋ ਗੁਰੂ ਰਾਮਦਾਸ ਮਹਾਰਾਜ ਇਹੋ ਜਿਹੇ ਸਨ ਸਾਧ ਸੰਗਤ ਜੀ। ਹਾਂਜੀ, ਬੈਠ ਹੈ ਸ਼ਬਦ ਸੰਗ ਚਿਤ ਪ੍ਰੀਤੇ। ਅਤੇ ਜਦੋਂ ਕੀਰਤਨ 'ਚ ਬਹਿ ਗਏ ਨਾ, ਫਿਰ ਭਾਵੇਂ ਦਿਨ ਬੀਤ ਜਾਵੇ ਭਾਵੇਂ ਰਾਤ ਬੀਤ ਜਾਵੇ, ਚੌਂਕੜੇ ਲੱਗੇ ਤਾਂ ਫਿਰ ਲਗਾਤਾਰ ਕੀਰਤਨ ਹੀ ਸੁਣੀ ਜਾਣਾ, ਬਾਣੀ 'ਚ ਹੀ ਰਹਿਣਾ। ਇਹ ਨਹੀਂ ਵੀ 10-20 ਮਿੰਟ ਅੱਧਾ ਘੰਟਾ ਕੀਤਾ ਕਥਾ ਕੀਰਤਨ ਆਪਾਂ ਸੁਣਦੇ ਹਾਂ ਅਤੇ ਗੋਡੇ ਇੱਧਰ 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 ਇੱਧਰ, ਸਾਡੇ ਕੋਲ ਚੌਂਕੜਾ ਹੀ ਨਹੀਂ ਵੱਜਦਾ। ਅਤੇ ਗੁਰੂ ਸੱਚੇ ਪਾਤਸ਼ਾਹ ਜਿਉਂ ਬੈਠਣਾ ਸਾਰਾ ਸਾਰਾ ਦਿਨ ਕੀਰਤਨ ਹੀ ਸੁਣੀ ਜਾਣਾ, ਸ਼ਬਦ ਨਾਲ ਪ੍ਰੀਤ ਹੋ ਗਈ ਸੀ। ਜਾਗ ਹੈ ਜਾਮਨ ਕੇ ਜੁਗ ਜਾਮ। ਅੰਮ੍ਰਿਤ ਵੇਲੇ 2 ਪਹਿਰ ਰਾਤ ਰਹਿੰਦੀ ਜਾਗ ਪੈਣਾ, ਵੈਸੇ ਤਾਂ 1.25 ਪਹਿਰ ਰਾਤ ਰਹਿੰਦੀ ਜਾਗਦੇ ਨੇ ਗੁਰਸਿੱਖ 2-2.5 ਵਜੇ, ਸਤਿਗੁਰੂ ਰਾਮਦਾਸ ਜੀ 12-1 ਵਜੇ ਜਾਗ ਪੈਣਾ। ਸਭ ਤੋਂ ਪਹਿਲਾਂ ਜਾਗਣਾ, ਅਤੇ ਜਿਹੜੇ ਗੁਰਸਿੱਖਾਂ ਨੇ ਇਸ਼ਨਾਨ ਪਾਣੀ ਕਰਨਾ ਹੁੰਦਾ ਸੀ ਉਹਨਾਂ ਲਈ ਪਾਣੀ ਗਰਮ ਕਰ ਦੇਣਾ, ਕਿਸੇ ਨੂੰ ਕੋਈ ਸੇਵਾ ਹੋਵੇ ਉਹਦੀ ਜਾ ਕੇ ਸੇਵਾ ਕਰਨੀ, ਆਪਣੇ ਹੱਥੀਂ ਇਸ਼ਨਾਨ ਕਰਾਉਂਦੇ ਸੀ ਸਿੱਖਾਂ ਨੂੰ। ਹਾਂਜੀ, ਤਬ ਸਤਸੰਗ ਹੋਤ ਅਬਿਰਾਮ। ਅਤੇ ਫਿਰ ਸਤਸੰਗ ਹੀ ਹੁੰਦਾ ਸੀ ਉਦੋਂ, ਉਦੋਂ ਕੋਈ ਦੁਨਿਆਵੀ ਗੱਲ ਨਹੀਂ ਸੀ ਹੁੰਦੀ, ਸ਼੍ਰੀ ਗੋਬਿੰਦਵਾਲ ਸਾਹਿਬ ਸੱਚਖੰਡ ਬਣਿਆ ਹੋਇਆ ਸੀ। ਹਾਂਜੀ, ਤਿੰਨ ਕੇ ਸੁੱਤ ਸ਼੍ਰੀ ਅਰਜਨ ਭਏ। ਅਤੇ ਫਿਰ ਗੁਰੂ ਰਾਮਦਾਸ ਜੀ ਦੇ ਪੁੱਤਰ ਹੋਏ ਗੁਰੂ ਅਰਜਨ ਦੇਵ ਜੀ, 5ਵੇਂ ਪਾਤਸ਼ਾਹ। ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਸਾਰੇ ਭਾਈ ਰਸਨਾਂ ਨੂੰ ਪਵਿੱਤਰ ਕਰੋ, ਮਹਾਰਾਜ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੂੰ ਯਾਦ ਕਰੀਏ। ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ, ਅਰਜਨ ਦੇਵ ਗੁਰੂ। ਫਿਰ ਸੰਕਟ ਜੋਨ ਗਰਭ ਨਾ ਆਇਓ, ਸੰਕਟ ਜੋਨ ਗਰਭ ਨਾ ਆਇਓ, ਸੰਕਟ ਜੋਨ ਗਰਭ ਨਾ ਆਇਓ, ਸੰਕਟ ਜੋਨ ਗਰਭ ਨਾ ਆਇਓ। ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਿੱਖ ਉਹਨਾਂ ਨੂੰ ਯਾਦ ਕਰੇਗਾ, ਮੁੜ ਕੇ ਗਰਭ ਜੂਨੀ ਵਿੱਚ 84 ਲੱਖ ਜੂਨਾਂ 'ਚ ਨਹੀਂ ਆਏਗਾ, ਇਹ ਗੁਰਬਾਣੀ ਦਾ ਫੈਸਲਾ ਹੈ। ਹਾਂਜੀ, ਗੁਣ ਗਨ ਪਿਖ ਗੁਰ ਗਾਦੀ ਦੇ। ਸਤਿਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦੇ ਗੁਣਾਂ ਕਰਕੇ ਗੁਰਤਾ ਮਿਲੀ। 2 ਵੱਡੇ ਭਰਾ ਵੀ ਸਨ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਂਦੇਵ ਜੀ। ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਹੁਕਮ ਨਹੀਂ ਮੰਨ ਸਕੇ, ਉਸ ਖੇਡ ਨੂੰ ਨਹੀਂ ਸਮਝ ਸਕੇ ਜਿਹੜੀ ਗੁਰੂ ਬਣਨ ਵਾਸਤੇ ਜ਼ਰੂਰੀ ਹੁੰਦੀ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ, ਅਤੇ ਸਤਿਗੁਰੂ ਅਰਜਨ ਦੇਵ ਜੀ ਨੇ ਹੁਕਮ ਮੰਨ ਲਿਆ। ਤਿੰਨਹੋ ਕਰੇ ਜੇਤਕ ਉਪਕਾਰ। ਅਤੇ ਸਤਿਗੁਰੂ ਅਰਜਨ ਦੇਵ ਜੀ ਨੇ ਗੱਦੀ 'ਤੇ ਬਹਿ ਕੇ 25 ਸਾਲ, ਆਖੋ ਸ੍ਰੀ ਵਾਹਿਗੁਰੂ, ਸਨ 1581 ਤੋਂ 1606 ਤੱਕ, ਕਿੰਨੇ ਸਾਲ ਬਣਦੇ ਨੇ 81 ਤੋਂ 6 ਤੱਕ, 25 ਸਾਲ ਇਹ ਮਹਾਰਾਜ ਗੱਦੀ 'ਤੇ ਰਹੇ 5ਵੇਂ ਪਾਤਸ਼ਾਹ। ਹਾਂਜੀ, ਛਪੇ ਨਹੀਂ ਵਿਦਤੇ ਸੰਸਾਰ। ਮਹਾਰਾਜ ਇੰਨੇ ਪ੍ਰਸਿੱਧ ਹੋਏ ਗੁਰੂ ਅਰਜਨ ਦੇਵ ਜੀ ਦੇਸ਼ਾਂ ਵਿਦੇਸ਼ਾਂ ਵਿੱਚ, ਇੰਨੀ ਉਹਨਾਂ ਦੀ ਮਹਿਮਾ ਹੋਈ ਵੀ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਗਏ, ਛੁਪੇ ਨਹੀਂ। ਸ੍ਰੀ ਅੰਮ੍ਰਿਤਸਰ ਰਹੇ ਬਨਾਵਤ। ਸਾਰਾ ਜੀਵਨ ਸੇਵਾ 'ਚ ਲਾਤਾ,
श्री गुरु रामदास जी का सरोवर शुरू किया पूरा किया श्री अमृतसर साहब। अमृतसर सिफती का घर, ये गुरु अमरदास जी ने कहा सी। ते गुरु रामदास जी ने हुक्म लाया सी भी तुसी सरोवर बनाओ। गुरु रामदास जी शुरू कराता सी, पूरा गुरु अर्जन देव जी ने किया। तीजे पातशाह तो यह प्रोजैक्ट शुरू होया, पंजवें दे पूर्ण होया। महाराज साहब जी सारा जीवन श्री अमृतसर नू बनाया, हरिमंदर साहब की रचना की। हाँ जी, बहरो तारन तरन सुहावत, फिर 1,57,000 रुपया खर्च के तरन तारन साहब की कई पिंडा की जमीन खरीद के उदे वेच महाराज ने महान सरोवर श्री तरन तारण साहब जी की रचना की। श्री ग्रंथ साहिब गुर करियो, फिर इत्थे ही बस नहीं, सब तो वड्डा काम जिहड़ा गुरु अर्जन देव जी ने किया, जिहदी दुनिया दे कोई मिसाल नहीं मिलती, किते किसी धर्म च भी नहीं मिलती, वह की है भी श्री गुरु ग्रंथ साहब जी महाराज का सरूप तैयार किया, बाणी इकट्ठी की। तो महाराज सच्चे पातशाह ने जहाज बनाता सानू भव सागर तो लंघन लई। शुकर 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 करी जाइए ना साध संगत जी गुरु अर्जन देव जी का, रोम रोम करके तभी नहीं आप शुक्रगुजार हो सकते। उन्होंने साढ़े ते एडा परोपकार किया, श्री गुरु ग्रंथ साहब जी महाराज की बाणी इकट्ठी की है। मनहो श्रेय को मंदर भरियो, ये मुक्ति का कल्याण का घर है। गुरु ग्रंथ साहब के दर्शन कर लो ना, दर्श परश कीने गुरु ग्रंथ महाराज जी के, पाप जन मंत्र के पुन रूप धारते। महाविद्वान पंडित निहाल सिंह जी महापुरशा ने बचन लिखे ने, कहिंदे दर्श परश कीने गुरु ग्रंथ महाराज जी के, श्री गुरु ग्रंथ साहब के दर्शन कर ले, पाप जन मंत्र के पुन रूप धारते। और जन्मा जन्मा दे पाप पुन्ना दे रूप च कन्वर्ट हो जाते, किते होण पाप होण ते कोले ते बन जाण हीरे, होण ठीकरियां बन जाण मोहरां, इदां भी हो सकता? कहिंदे हाँ हो सकता। किते होण पाप, गुरु अर्जन देव जी दी बाणी गुरु ग्रंथ साहब दे दर्शन कर लो, वह पाप पुन्ना के रूप च बदल जाएंगे, पुन बन जाएंगे, होर की चाहिए जे। ऐसे सतगुरु के चरण च बैठे आप गुरु ग्रंथ साहब, साध संगत जी सानू कदर कोई नहीं, सानू दर्शन रोज़ होंगे रोज़ करते कोई नहीं, पापी बंदे हाँ। धन गुरु ग्रंथ साहब सच्चे पातशाह के दर्शन करके काम से जाओ, हर मोर्चा फतेह होवे। अरदास करया करिए रोज़ दर्शन होण, सवेर वेले दर्शन होण, शाम वेले दर्शन होण, हर वेले दर्शन होण गुरु ग्रंथ साहब दे। ऐसी महिमा गुरु महाराज सच्चे पातशाह किन्ने दिता सानू, गुरु अर्जन देव जी ने। हाँ जी, जब लो तन की थिरता लहे, जिन्ना चिर शरीर च रहे 25 साल गुरता गद्दी ते रहे, 18 साल की उम्र च गुरु बने सी, किन्नी कुल उम्र सी 43 साल, 43 साल उम्र सी महाराज पंजवें पातशाह की, 43 साल की उम्र च शहीदी पाई है। तो जिन्ना चर गद्दी ते रहे हैं पंजवें पातशाह, पर उपकार करत ही रहे, भला ही करते रहे, भला ही करते रहे, भला ही करते, पर उपकार। दुआबे दे विच दो स्थान बनाए, डल्ले पिंड दे विच भाई पारो जी ब्रह्म ज्ञानी की पोतरी बीबी दमोदरी जी माता जी के नाल जदों 6वें पातशाह का विआह करन गए बरात लैके, डल्ले की संगत ने बेनती की, महाराज आप जी आए हो, मुड़ के पता नहीं आप जी ने आना है नहीं आना, ये आप जी के आने की कोई निशानी कायम कर दौ। महाराज कहिंदे इस पिंड च 72 ब्रह्म ज्ञानी होए, असीं 72 पौड़ियां दी इत्थे बौली बनावांगे। बौली साहब का टक ला के वह बौली साहब अजे भी मौजूद है डल्ले पिंड में, श्री सुल्तानपुर साहब तो 5-7 किलोमीटर उरां नूं डल्ला पिंड है। दास ने एक दो वारी दर्शन किए, तुसीं तां खास करके दुआबे दे सिंह ज़्यादा उत्थे दर्शन करदे। दूजा जलंधर दे लागे करतारपुर नगर वसाया, उत्थे खूह लवाया, उहदा नाम रख्या गंगसर, क्योंकि पंजाब दे लोग गंगा नहाण जांदे सीगे, बड़ी दूर जांदे सी,
फिर अगे गंगा जाके भी पंडित लोग जेबा खाली करवा लेंदे सी ते मिलदा कुछ नहीं सी, खेचल ज़्यादा सी। महाराज कहिंदे इत्थे ही गंगा बना देंगे, खूह लुआता बड़ा वड्डा, कहिंदे गंगसर। सिख मन के सत बचन इनान करन लगे, दुआबे देवी माझे देवी उत्थे इनान कर दे। एक मेरे वर्गा शंकावादी जी आ गया, कहिंदा महाराज गंगा ते बड़ी वड्डी, मैं ते गंगा चलिया इनान करन। महाराज कहिंदे चंगा भाई, वैसे तो इत्थे ही कर ला तो ठीक है, पर जे तू नहीं मुड़ता जाया असीं रोकदे भी नहीं। एक काम करी आ, साडी गड़वी लै जा, साढ़े वास्ते गंगा विच्चों जल लै आवीं, असीं भी गंगा जल छक लेंगे। वो कहिंदा सत बचन गड़वी देती सच्चे पातशाह ने, वो गड़वी लैके गया। जदों उत्थे हरिद्वार हर की पौड़ी इनान करके पानी भरन लगा ना महाराज दे वास्ते, गंगा जल भरन लगा, वह पानी तेज सीगा, गड़वी हथों छुट गई, गड़वी रुड़ गई। बेचारा वापस आया, कहिंदा महाराज मैं माफ़ी चाहुंदा वी तुहाडा हुक्म नहीं मन सकिया, मैं जल लियाना सी पर गड़वी मेरे हथों रुड़ गई, फड़ नहीं सकिया, नदी बड़ी तेज वगदी हरिद्वार, बहुत गोली वर्गा पानी पहाड़ा तो डिगदा ना, उस करके ठंडा ते तेज रफ्तार हुंदा, उहदे च फड़नी चीज़ बड़ी मुश्किल। महाराज गड़वी नहीं फड़ सकिया, तो मैं तुहाडे लई जल नहीं लियाया, माफ़ करना। महाराज कहिंदे इंज कर, गंगसर विच साडे सरोव खूह विच वेखी, जब मैं खूह वेख्या तो गड़वी में तरदी पई। कहिंदा महाराज ये की गल, गड़वी तो इत्थे आई है। महाराज तेन कहिंदे तेन कहा सी ना भी गंगा इत्थे आउंदी है, तेन कहा सी तू मन्निया नहीं, आ देख ला गंगा आई हुई इत्थे। जिथे साधु नाम जपते ने 68 तीर्थ जै साध पग तरह, जिथे नाम जपन वाले दे चरण पैंदे 68 तीर्थ उत्थे आ जांदे। पंजवें पातशाह ने श्री करतारपुर साहब नगर दुआबे जलंधर च वसा के सिखां नूं वहमां भरमां चों कढ़िया, ते अपना सरोवर अपने खूह अपनियां बौलियां इनान करो, नाम जपो, तीर्थ नहावण जाओ। तीर्थ नाम है, तीर्थ शब्द विचार अंतर ज्ञान है, ये बचन महाराज ने समझाए। चौहं दिश उज्जल जस बिस्तारा, गुरु अर्जन देव जी का चारे पासे जस फैल गया, जय जयकार होई। जदों पंजाब च काल पै गया सी, साध संगत जी सरकार दे भी हथ खड़े हो गए सी, जहांगीर बादशाह दे हथ खड़े हो गए। अकबर बादशाह का राज सी पहला, फिर जहांगीर का राज आया। कहिंदे बादशाह रोटी नहीं पूरी कर सकिया लोगों की, अन्न इन्ना महंगा हो गया, पंजाब च भुखमरी पै गई, लोग पंजाब छड़ के जान लगे। गुरु अर्जन देव जी ने पंजाब के सारे शहरां वड्डियां च लंगर लुआते, कस्बियां च लंगर लुआते, लाहौर शहर बड़ा वड्डा लंगर लुआया, अमृतसर तरन तारण जिन्हें माझे दुआबे च लंगर लाते थां थां ते, वी गरीब गुरबा रोटी खावे। इन्नी कला वरताई, बादशाह भी हैरान सी भी कित्थों आ रहा, कहन लगे गुरु नानक दे 20 रुपये का प्रताप। इस तरह महाराज पंजवें पातशाह का प्रताप होया, उन्हां दी महिमा हुई है भी सारी दुनिया ही उन्हां दी वड्याई तो प्रभावित हुई। हाँ जी, करत्यो बीते सुष्ट आचारा, महाराज बड़ा चंगा आचरण करके गुरु अर्जन देव जी सच्चे पातशाह दुनिया का भला करके शहीदी पा गए, सचखंड चले गए। तिनके सुत इह गादी बैसे, पर हुण निंदक कहिंदे ने, कहिंदे चलो वह तो बड़े महापुरश सी, गुरु रामदास जी भी ते गुरु अर्जन देव जी भी, ये उन्हां दे पुत्र जिहड़े बैठे ने गुरु हरगोबिंद साहब, भए ना पिता पितामा जैसे, ये अपने प्यो दादे वर्गे नहीं लगते, इन्हां दा तां काम होर ही है कोई, इहदा नां गुरु अर्जन देव जी वर्गी इन्हां दी शांति है, ते ना गुरु रामदास वर्गा इन्हां दा प्रताप है, वैराग है, ਇਹ ਤਾਂ ਬਸ ਹੋਰ ਹੀ ਗੱਲਾਂ ਕਰਦੇ ਨੇ। ਆ ਗਏ ਪਾਤਸ਼ਾਹ ਘਰ ਆਵਤ, ਅੱਗੇ ਨਾ ਗੁਰੂ ਨਾਨਕ ਦੇ ਘਰ ਮੱਥਾ ਟੇਕਣ ਲਈ ਬਾਦਸ਼ਾਹ ਆਉਂਦੇ ਹੁੰਦੇ ਸੀ, ਗੁਰੂ ਨਾਨਕ ਦੇਵ ਜੀ ਕੋਲ ਬਾਬਰ ਆਇਆ, ਸ੍ਰੀ ਗੁਰੂ ਅੰਗਦ ਦੇਵ ਜੀ ਕੋਲ ਹਮਾਇੂ ਆਇਆ ਖੰਡੂਰ ਸਾਹਿਬ, ਅਤੇ ਅਕਬਰ ਨੰਗੇ ਪੈਰੀਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਕੋਲ ਆਇਆ।
ਬਾਦਸ਼ਾਹ ਮੱਥਾ ਟੇਕਣ ਆਉਂਦੇ ਸਨ। ਗੁਰ ਗਾਦੀ ਕੋ ਸੀਸ ਨਿਵਾਵਤ, ਗੁਰਤਾ ਗੱਦੀ ਨੂੰ ਸੀਸ ਝੁਕਾਉਂਦੇ ਸਨ। ਇਹ ਸ਼ਾਹਨ ਕੇ ਪਾਸ ਪਧਾਰੇ, ਪਰ ਇਹਨਾਂ ਨੂੰ ਤੇ ਬਾਦਸ਼ਾਹ ਨੇ ਗਵਾਲੀਅਰ ਦੇ ਕਿਲੇ ਚ ਬੰਦ ਕਰ ਦਿੱਤਾ ਹੈ। ਦੁਰਗ ਕੈਦ ਥਲ ਬਸੇ ਮਜਾਰੇ, ਜਿੱਥੇ ਕੈਦੀ ਰੱਖੇ ਜੇਲ੍ਹ ਵਿੱਚ, ਗਵਾਲੀਅਰ ਦੀ ਜੇਲ੍ਹ ਵਿੱਚ, ਉੱਥੇ ਛੇਵੇਂ ਪਾਤਸ਼ਾਹ ਨੂੰ ਰੱਖਿਆ। ਇਹਨਾਂ ਦਾ ਕਿੱਥੇ ਉਹਨਾਂ ਦਾ ਸਤਿਕਾਰ ਸੀ, ਗੁਰੂ ਰਾਮਦਾਸ ਜੀ ਦਾ, ਗੁਰੂ ਅਮਰਦਾਸ ਜੀ ਦਾ, ਗੁਰੂ ਅੰਗਦ ਦੇਵ ਜੀ ਦਾ, ਗੁਰੂ ਨਾਨਕ ਦੇਵ ਜੀ ਦਾ, ਅਤੇ ਕਿੱਥੇ ਇਹਨਾਂ ਨੂੰ ਜੇਲ੍ਹਾਂ ਕੱਟਣੀਆਂ ਪੈ ਰਹੀਆਂ ਨੇ। ਅਪਰ ਨਰੇਸ਼ ਦੇਸ਼ ਕੇ ਜੈਸੇ, ਜਿਵੇਂ ਹੋਰ ਮੁਲਕ ਦੇ ਰਾਜੇ 52 ਰਾਜੇ ਫੜ ਕੇ ਕੈਦ ਕੀਤੇ ਸੀਗੇ ਗਵਾਲੀਅਰ, ਇਵੇਂ ਹੀ ਗੁਰੂ ਹਰਗੋਬਿੰਦ ਸਾਹਿਬ ਨੂੰ ਉੱਥੇ ਭੇਜਤਾ ਬਾਦਸ਼ਾਹ ਨੇ। ਇਨਹੋ ਆਪਣਾ ਗਤ ਠਾਨੀ ਤੈਸੇ, ਫਿਰ ਉਹ ਨਿੰਦਕ ਕਹਿੰਦੇ ਨੇ ਇਹਦੇ 'ਚ ਕਿਸੇ ਦਾ ਕਸੂਰ ਥੋੜ੍ਹਾ, ਇਹਨਾਂ ਨੇ ਆਪ ਹੀ ਇੱਦਾਂ ਕਰਾਇਆ। ਇਹਨਾਂ ਨੂੰ ਕੀ ਲੋੜ ਸੀ ਬੰਦੂਕਾਂ ਰੱਖਣ ਦੀ, ਹਥਿਆਰ ਰੱਖਣ ਦੀ, ਘੋੜੇ ਰੱਖਣ ਦੀ, ਤਖਤ ਬਣਾਉਣ ਦੀ, ਫੌਜਾਂ ਬਣਾਉਣ ਦੀ ਕੀ ਲੋੜ ਸੀ? ਇਹ ਇੱਦਾਂ ਕੀਤਾ ਤਾਂ ਹੀ ਸਰਕਾਰ ਨੇ ਅੰਦਰ ਕੀਤਾ। ਪਹਿਲੇ ਗੁਰੂਆਂ ਨੂੰ ਕਿਉਂ ਨਹੀਂ ਫੜਿਆ? ਪਹਿਲੇ ਗੁਰੂਆਂ ਨੂੰ ਕਿਉਂ ਨਹੀਂ ਅੰਦਰ ਕੀਤਾ? ਇਹਨਾਂ ਅੰਨਿਆਂ ਨੂੰ ਇਹ ਪੁੱਛੇ ਵੀ ਗੁਰੂ ਅਰਜਨ ਦੇਵ ਜੀ ਨਾਲ ਸਰਕਾਰ ਨੇ ਕੀ ਕੀਤਾ? ਆਖੋ ਸ੍ਰੀ ਵਾਹਿਗੁਰੂ। ਉਹ ਨਹੀਂ ਦੇਖਦੇ, ਉਹ ਗੱਲਾਂ ਸਾਰੀਆਂ ਭੁਲਾ ਕੇ ਜਿਹਨੇ ਨਿੰਦਾ ਕਰਨੀ ਹੁੰਦੀ, ਨਿੰਦਾ ਹੀ ਕਰਨੀ ਹੈ। ਉਹਨੇ ਚੰਗਿਆਈਆਂ ਨਹੀਂ ਵੇਖਣੀਆਂ, ਬੁਰਿਆਈਆਂ ਹੀ ਵੇਖਣੀਆਂ। ਉਹ ਸਰਕਾਰ ਦੇ ਪੱਖੀ ਬੋਲਣ ਲੱਗ ਪਏ ਸਿੱਖ, ਕਹਿੰਦੇ ਦੇਖੋ ਅੱਗੇ ਤਾਂ ਗੁਰੂਆਂ ਨੂੰ ਬਾਦਸ਼ਾਹ ਮੱਥਾ ਟੇਕਦੇ ਸੀ, ਇਹਨਾਂ ਨੂੰ ਬਾਦਸ਼ਾਹ ਨੇ ਗਵਾਲੀਅਰ ਦੇ ਕਿਲੇ 'ਚ ਨਜ਼ਰਬੰਦ ਕੀਤੀ ਰੱਖਿਆ ਹੈ। ਹੋਏ ਨਿਰਦੈ ਚੰਦੂ ਕੋ ਮਾਰਾ, ਹੋਰ ਦੇਖੋ ਚੰਦੂ ਨੂੰ ਬੜਾ ਇਹਨਾਂ ਨੇ ਦੁੱਖ ਦੇ ਕੇ ਮਾਰਿਆ। ਕੁਆਂਦੇ ਆਪਣੇ ਆਪ ਨੂੰ ਸਿੱਖ ਨੇ, ਪੱਗਾਂ ਵੀ ਬੰਨੀਆਂ, ਅੱਜ ਦੀ ਵੀ ਹਾਲਤ ਹੈ, ਅੱਜ ਵੀ ਇਹੀ ਕੁਛ ਹੈ, ਪਰ ਫੁੱਫੜ ਕਿਸੇ ਹੋਰ ਨੂੰ ਬਣਾ ਲੈਂਦੇ ਆ, ਆਪਣੇ ਗੁਰੂ ਨੂੰ ਛੱਡ ਦਿੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਪਮਾ ਦੂਜਿਆਂ ਦੀ ਕਰਦੇ ਆ, ਆਪਣੇ ਗੁਰੂ ਨੂੰ ਇਹੋ ਜਿਹੇ ਸਿੱਖਾਂ ਤੋਂ ਲੈਣਾ ਕੀ ਹੈ ਖਾਲਸਾ ਜੀ? ਉਹ ਕਹਿੰਦੇ ਦੇਖੋ ਗੁਰੂ ਹਰਗੋਬਿੰਦ ਨੇ ਚੰਦੂ ਨੂੰ ਕਿੰਨਾ ਦੁੱਖ ਦੇ ਕੇ ਮਾਰਿਆ। ਇਹ ਭੁੱਲ ਗਏ ਨੇ ਵੀ ਚੰਦੂ ਨੇ ਗੁਰੂ ਅਰਜਨ ਦੇਵ ਜੀ ਨਾਲ ਕੀ ਕੀਤਾ ਸੀ, ਉਹ ਨਹੀਂ ਯਾਦ ਕਰਦੇ, ਉਹ ਨਹੀਂ ਯਾਦ ਕਰਦੇ। ਉੱਧਰ ਕਹਿੰਦੇ ਵੀ ਚੰਦੂ ਨੂੰ ਮਾਰਿਆ, ਵੀ ਤੁਹਾਡਾ ਚੰਦੂ ਕੀ ਲੱਗਦਾ ਸੀ? ਚੰਦੂ ਦੀ ਤੁਹਾਨੂੰ ਬੜਾ ਹੇਜ ਆਉਂਦਾ, ਬੜੀ ਤੁਹਾਨੂੰ ਤਰਸ ਆਉਂਦਾ, ਨਿੰਦਾ ਕਰਨੀ ਹੈ ਬਸ, ਇਸ ਤੋਂ ਬਾਅਦ ਇਹਨਾਂ ਦੇ ਪੱਲੇ ਕੱਖ ਨਹੀਂ, ਕਰ ਨਹੀਂ ਕੁਛ ਸਕਦੇ। ਨਹੀਂ ਦਇਆ ਕੋ ਲੇਸ਼ ਵਿਚਾਰਾ, ਕਹਿੰਦੇ ਨੇ ਇਹ ਗੁਰੂ ਅਰਜਨ ਦੇ, ਗੁਰੂ ਹਰਗੋਬਿੰਦ ਦੇ ਮਨ 'ਚ ਦਇਆ ਹੀ ਕੋਈ ਨਹੀਂ, ਤਰਸ ਹੀ ਕੋਈ ਨਹੀਂ। ਉਹ ਵਿਚਾਰਾ ਚੰਦੂ, ਉਹਦੀ ਨੱਕ ਪਾੜ ਦਿੱਤੀ, ਉਹਨੂੰ ਜੁੱਤੀਆਂ ਮਾਰਦੇ ਰਹੇ, ਉਹਨੂੰ ਕੁੱਤਿਆਂ 'ਚ ਬੰਨ ਕੇ ਰੱਖਿਆ, ਉਹਨੂੰ ਦਿੱਲੀਓਂ ਘੜੀਸ ਘੜੀਸ ਕੇ ਲਾਹੌਰ ਤੱਕ ਜੁੱਤੀਆਂ ਮਰਵਾਉਂਦੇ ਰਹੇ, ਫਿਰ ਉਹਨੂੰ ਬੜੀ ਬੁਰੀ ਹਾਲਤ ਕਰਕੇ ਮਾਰ ਕੇ ਕੁੱਤਿਆਂ ਦੀ ਤਰ੍ਹਾਂ ਘੜੀਸ ਕੇ ਬਾਹਰ ਸੁੱਟ ਕੇ ਆਏ। ਇਹ ਇਹਨਾਂ ਨੇ ਕੰਮ ਕੀਤਾ, ਗੁਰੂ ਇੱਦਾਂ ਥੋੜ੍ਹਾ ਕਰਦੇ ਨੇ, ਗੁਰੂ ਇੱਦਾਂ ਥੋੜ੍ਹਾ ਕਰਦੇ ਨੇ, ਇਹ ਤਾਂ ਬੜੇ ਨਿਰਦਈ ਨੇ। ਹਾਂਜੀ, ਸ਼ਾਹੋ ਸੰਗ ਪੁਨ ਆਵਤ ਜਾਵ, ਫਿਰ ਬਾਦਸ਼ਾਹ ਦੇ ਨਾਲ ਬਹਿੰਦੇ ਉੱਠਦੇ ਨੇ, ਬਾਦਸ਼ਾਹ ਕੋਲ ਆਉਂਦੇ ਜਾਂਦੇ ਨੇ। ਗੁਰੂਆਂ ਨੂੰ ਕੀ ਲੋੜ ਹੈ ਬਾਦਸ਼ਾਹ ਕੋਲ ਆਉਣ ਜਾਣ ਦੀ? ਜਹਾਂਗੀਰ ਕੋਲ ਚਲੇ ਜਾਂਦੇ ਨੇ, ਜਹਾਂਗੀਰ ਇਹਨਾਂ ਕੋਲ ਆ ਜਾਂਦਾ, ਇਹ ਗੱਲ ਵੀ ਠੀਕ ਨਹੀਂ। ਜਥਾ ਔਰ ਤਿੰਨ ਕੋਮ ਰਾਵ, ਇਹ ਗੁਰੂਆਂ ਨੂੰ ਨਹੀਂ ਸੋਭਦਾ, ਇਹ ਤਾਂ ਜਿਵੇਂ ਸਰਕਾਰੀ ਅਫਸਰ ਹੁੰਦੇ ਨੇ ਬਾਦਸ਼ਾਹ ਨੂੰ ਮਿਲਦੇ ਗਿਲਦੇ ਨੇ, ਇਹ ਉੱਦਾਂ ਮਿਲਦੇ ਨੇ ਜਾ ਕੇ। ਨਹੀਂ ਵਿਚਾਰੀ ਆਪਣ ਵਡਾਈ, ਨਿੰਦਕ ਸਿੱਖ, ਸਿੱਖ ਤਾਂ ਕਹਿਣਾ ਪੈਂਦਾ ਕਿਉਂਕਿ ਸਿੱਖਾਂ ਦੇ ਵਿੱਚ ਰਹਿੰਦੇ ਨੇ। ਆਖੋ ਸ੍ਰੀ ਵਾਹਿਗੁਰੂ। ਸਿੱਖ ਤਾਂ ਨਹੀਂ ਪਰ ਕੜਾ ਪ੍ਰਸ਼ਾਦ ਛਕਣ ਨੂੰ, ਲੰਗਰ ਪ੍ਰਸ਼ਾਦਾ ਛਕਣ ਨੂੰ ਸਿੱਖ ਬਣੇ ਹੋਏ, ਸਿੱਖਾਂ ਵਾਲਾ ਬਾਣਾ ਪਾਇਆ ਹੋਇਆ, ਸਿੱਖ ਨਹੀਂ। ਕਹਿੰਦੇ ਨੇ ਇਹ ਗੁਰੂ ਹਰਗੋਬਿੰਦ ਨੇ ਆਪਣੀ ਵਡਿਆਈ ਨਹੀਂ ਵਿਚਾਰੀ, ਆਪਣੀ ਇੱਜ਼ਤ ਦਾ ਖਿਆਲ ਨਹੀਂ ਕੀਤਾ। ਦੇਖੋ ਇਹਨਾਂ ਨੇ ਚੰਦੂ ਨੂੰ ਕਿਵੇਂ ਮਾਰਿਆ ਅਤੇ ਸਰਕਾਰ ਨਾਲ ਕਿਵੇਂ ਵਰਤਦੇ ਨੇ। ਜਹਾਂਗੀਰ ਟਿਗ ਬਸੇ ਤਦਾਈ, ਅਤੇ ਬਾਦਸ਼ਾਹ ਕੋਲ, ਜਹਾਂਗੀਰ ਕੋਲ ਰਹੇ ਨੇ ਜਾ ਕੇ। ਸੰਗ ਲਾਹੌਰ ਬਾਸ ਬਹੁ ਕਰਕੇ, ਲਾਹੌਰ ਵੀ ਬਾਦਸ਼ਾਹ ਦੇ ਕੋਲ ਰਹੇ ਨੇ, ਦਿੱਲੀ ਵੀ ਬਾਦਸ਼ਾਹ ਦੇ ਕੋਲ ਰਹੇ ਨੇ। ਕਾਜ਼ੀ ਦੋਹਤਾ ਆਨੀ ਹਰਕੇ, ਅਤੇ ਉਹ ਕਾਜ਼ੀ ਦੀ ਕੁੜੀ ਕੌਲਾਂ ਉਹ ਵੀ ਲੈ ਆਏ ਨੇ,
ਉਹ ਕਾਜੀ ਦੀ ਲੜਕੀ ਲੈ ਆਏ ਨੇ ਮੁਸਲਮਾਨੀ ਗੁਰੂ ਘਰ 'ਚ, ਉਹਦਾ ਕੀ ਕੰਮ ਹੈ? ਹਾਂਜੀ, ਕਰਿਓ ਕਾਜ ਇਹ ਦੀਰਘ ਖੋਟਾ। ਕਹਿੰਦੇ ਬੜਾ ਮਾੜਾ ਕੰਮ ਕੀਤਾ। ਇਹ ਨਹੀਂ ਸੋਚਦੇ ਵੀ ਕਾਜੀ ਆਪਣੀ ਧੀ ਨੂੰ ਕਿਵੇਂ ਮਾਰਦਾ ਸੀ, ਬਾਣੀ ਪੜ੍ਹਨ ਤੋਂ ਰੋਕਦਾ ਸੀ। ਉਹ ਵਿਚਾਰੀ ਸੁਖਮਣੀ ਸਾਹਿਬ ਪੜ੍ਹਦੀ ਸੀ ਅਤੇ ਇਹ ਕਹਿੰਦਾ ਸੀ ਕਾਜੀ ਵੀ ਤੂੰ ਗੁਰੂ ਦੀ ਬਾਣੀ ਕਿਉਂ ਪੜ੍ਹਦੀ ਹੈ? ਅਤੇ ਕਸਾਈ ਮੀਆਂ ਮੀਰ ਜੀ ਨੇ, ਬਾਬਾ ਬੁੱਢਾ ਜੀ ਨੇ ਉਹਨੂੰ ਗੁਰੂ ਸ਼ਰਨ ਵਿੱਚ ਲੈ ਆਂਦਾ। ਅਤੇ ਉਹ ਹੁਣ ਉਹ ਪੱਖ ਤਾਂ ਨਹੀਂ ਦੇਖਦੇ ਨਿੰਦਕ, ਬਸ ਉਹ ਕਾਜੀ ਦੀ ਕੁੜੀ ਕਿਉਂ ਆ ਗਈ ਜੀ, ਗੁਰੂ ਘਰ 'ਚ ਕਿਉਂ ਰਹਿੰਦੀ ਹੈ ਮੁਸਲਮਾਨੀ? ਉਹ ਬਦਨਾਮੀ ਕਰਦੇ ਹਨ। ਜਾਨ ਤੇਜ ਬੜ ਕਿਨਹੋ ਨਾ ਹੋਟਾ। ਹਾਂ, ਕਹਿੰਦੇ ਇਹਨਾਂ ਦਾ ਤੇਜ ਪ੍ਰਤਾਪ ਇੰਨਾ ਡਰਦਾ ਮਾਰਾ, ਕਾਜੀ ਵੀ ਕੁਛ ਨਹੀਂ ਕਰ ਸਕੇ। ਕਾਜੀ ਨੇ ਮਾਰੀਆਂ ਤਾਂ ਸਨ ਛੜੀਆਂ ਬੜੀਆਂ, ਪਰ ਸੁਣੀ ਨਹੀਂ ਬਾਦਸ਼ਾਹ ਨੇ। ਉੱਥੇ ਗੱਲ ਬਣੀ ਨਹੀਂ, ਝੂਠਾ ਜੋ ਸੀ ਨਾ ਭਾਈ ਵਜ਼ੀਰ ਖਾਂ ਨੇ ਦੱਸਤਾ ਬਾਦਸ਼ਾਹ ਨੂੰ। ਭਾਈ ਵਜ਼ੀਰ ਖਾਂ ਜਿਹੜਾ ਸੀ ਉਹ ਦੋ ਪਾਠ ਸੁਖਮਣੀ ਸਾਹਿਬ ਦੇ ਰੋਜ਼ ਕਰਦਾ ਸੀ, ਬੜਾ ਵੱਡਾ ਪੰਜਾਬ ਦਾ ਗਵਰਨਰ ਸੀ। ਉਹ ਕਹਿਣ ਲੱਗਾ ਜੀ, ਕਾਜੀ ਰੋਂਦਾ ਪਿੱਟਦਾ ਗਿਆ ਬਾਦਸ਼ਾਹ ਕੋਲ, ਮੇਰੀ ਕੁੜੀ ਲੈ ਗਏ। ਉਹ ਕਹਿੰਦੇ ਇਹਨੇ ਆਪਣੀ ਕੁੜੀ ਆਪ ਕੱਢੀ ਹੈ ਘਰੋਂ ਮਾਰ ਮਾਰ ਕੇ। ਇਹ ਮਾਰਦਾ ਸੀ ਉਹ ਵਿਚਾਰੀ ਗੁਰੂ ਦੀ ਸ਼ਰਨ ਚਲੀ ਗਈ, ਰੋਟੀ ਨਹੀਂ ਸੀ ਦਿੰਦਾ। ਉਹ ਕਲਾਮ ਪੜ੍ਹਦੀ ਸੀ, ਬਾਣੀ ਪੜ੍ਹਦੀ ਸੀ, ਸੁਖਮਣੀ ਸਾਹਿਬ ਪੜ੍ਹਦੀ ਸੀ। ਇਹ ਕਹਿੰਦਾ ਵੀ ਕਿਉਂ ਪੜ੍ਹਦੀ ਹੈ, ਉਹ ਕੁੜੀ ਕਿੱਥੇ ਜਾਂਦੀ, ਗਲਤੀ ਇਹਦੀ ਹੈ। ਕਹਿੰਦੇ ਬਾਦਸ਼ਾਹ ਕਹਿੰਦਾ ਚੱਲ ਝੂਠਾ ਤੂੰ, ਉਹਦੀ ਸੁਣੀ ਨਹੀਂ। ਉਹ ਸਿੱਖ ਜਿਹੜੇ ਹੁਣ ਕਾਜੀ ਦੇ ਪੱਖੀ ਬਣੇ ਬੈਠੇ ਨਿੰਦਕ, ਕਹਿੰਦੇ ਦੇਖੋ ਕਾਜੀ ਵਿਚਾਰਾ ਰੋਂਦਾ ਰਿਹਾ, ਉਹਦੀ ਪੇਸ਼ ਨਹੀਂ ਕੋਈ ਗਈ। ਨਿੰਦਾ ਕਰਨੀ ਹੋਵੇ ਨਾ, ਕਿੱਦਾਂ ਲੋਕ ਨਿੰਦਾ ਕਰਦੇ ਆ, ਗੁਣਾਂ ਨੂੰ ਵੀ ਔਗਣ ਬਣਾ ਦਿੰਦੇ ਸਾਧ ਸੰਗਤ ਜੀ। ਨਿੰਦਾ ਕਰਨੀ ਹੋਵੇ ਨਾ, ਕਿਸੇ ਦੇ ਗੁਣ ਨੂੰ ਵੀ ਔਗਣ ਬਣਾ ਦਿੰਦੇ ਆ, ਨਿੰਦਕ ਬੜੇ ਜ਼ਾਲਮ ਹੁੰਦੇ। ਹਾਂਜੀ, ਆਨ ਆਪਣੇ ਸਜਨ ਬਸਾਈ। ਕਹਿੰਦੇ ਦੇਖੋ ਕਾਜੀ ਦੀ ਕੁੜੀ ਇੱਥੇ ਲਿਆ ਕੇ ਰੱਖ ਲਈ ਅੰਮ੍ਰਿਤਸਰ ਦੇ ਵਿੱਚ। ਨਹੀਂ ਲਖੀ ਨਿਜ ਬੰਸ ਵਢਾਈ। ਆਪਣੀ ਸੋਢੀ ਕੁੱਲ ਦੀ, ਆਪਣੀ ਗੁਰੂ ਨਾਨਕ ਦੀ ਗੱਦੀ ਦੀ ਵਡਿਆਈ ਨਹੀਂ ਸੋਚੀ ਵੀ ਸਾਡੇ 'ਤੇ ਕਿੰਨਾ ਇਲਜ਼ਾਮ ਆਵੇਗਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਕਿਸੇ ਦੀ ਮਦਦ ਕਰਨੀ ਹੁੰਦੀ, ਜਿਨ੍ਹਾਂ ਨੇ ਕਿਸੇ ਨੂੰ ਪਾਲਣਾ ਹੁੰਦਾ, ਉਹ ਜਿਨ੍ਹਾਂ ਨੇ ਧਰਮ ਰੱਖਣਾ ਹੁੰਦਾ, ਉਹ ਨਿੰਦਾ ਦੀ ਪਰਵਾਹ ਥੋੜ੍ਹਾ ਕਰਦੇ ਨੇ। ਅਤੇ ਜਿਹੜੇ ਨਿੰਦਾ ਦੀ ਪਰਵਾਹ ਕਰਦੇ ਨੇ ਉਹ ਕਦੀ ਸੱਚ ਨਹੀਂ ਬੋਲ ਸਕਦੇ, ਉਹ ਕਦੀ ਕਿਸੇ ਦੀ ਮਦਦ ਨਹੀਂ ਕਰ ਸਕਦੇ, ਉਹ ਕਦੀ ਕਿਸੇ ਦੁਖੀ ਦੀ ਬਾਂਹ ਨਹੀਂ ਫੜ ਸਕਦੇ। ਇਸ ਇਹੀ ਤਾਂ ਬਸ ਮਹਾਂਪੁਰਸ਼ਾਂ ਵਿੱਚ ਅਤੇ ਸਾਡੇ ਲੋਕਾਂ 'ਚ ਫਰਕ ਹੈ। ਉਹ ਕਹਿੰਦੇ ਮਹਾਂਪੁਰਸ਼ ਤੁਰੇ ਜਾਂਦੇ, ਦੋ ਨੌਜਵਾਨ ਸਾਧੂ ਸਨ ਅਤੇ ਪਾਣੀ ਖੜ੍ਹਾ ਛੜ ਚੁਰਾਹੇ ਦੇ ਵਿੱਚ। ਨੌਜਵਾਨ ਲੜਕੀ 18-19 ਸਾਲ ਦੀ ਖੜ੍ਹੀ ਅਤੇ ਉਹ ਵਿਚਾਰੀ ਪਾਰ ਨਹੀਂ ਲੰਘ ਸਕਦੀ, ਪਾਣੀ ਡੂੰਘਾ ਸੀ। ਇੱਕ ਸਾਧੂ ਨੇ ਚੁੱਕਿਆ, ਪਰਲੇ ਪਾਸੇ ਉਤਾਰ ਦਿੱਤਾ ਅਤੇ ਉਹ ਡੇਰੇ ਚਲੇ ਗਏ। ਜਿਹੜਾ ਨਾਲ ਦਾ ਸੀ ਨਾ, ਸੋਚੀ ਗਿਆ ਰਿਹਾ ਨਾ ਗਿਆ। ਸ਼ਾਮ ਨੂੰ ਕਹਿੰਦਾ ਸੰਤ ਜੀ ਮਾਫ਼ ਕਰਨਾ, ਵੀ ਆਪਣੇ ਧਰਮ ਵਿੱਚ ਤਾਂ ਬੀਬੀਆਂ ਨੂੰ ਹੱਥ ਲਾਉਣਾ ਜਾਂ ਉਹਨਾਂ ਨਾਲ ਗੱਲ ਕਰਨੀ ਜਾਂ ਦੇਖਣਾ ਮਨਾ ਹੈ, ਅਤੇ ਤੁਸੀਂ ਚੁੱਕ ਕੇ ਗੋਦੀ 'ਚ ਪਰੇ। ਉਹ ਕਹਿੰਦਾ ਮੈਂ ਤਾਂ ਚੁੱਕ ਕੇ ਉੱਥੇ ਲਾਹਤਾ ਅਤੇ ਤੂੰ ਹੁਣ ਤਾਂ ਚੁੱਕੀ ਫਿਰਦਾ। ਮੈਂ ਤਾਂ ਚੁੱਕ ਕੇ ਨਾ ਉਹਨੂੰ ਉਹਦੀ ਹੈਲਪ ਕਰਤੀ, ਉੱਥੇ ਛੱਡਤਾ ਅਤੇ ਭਲਿਆ ਉਹ ਤਾਂ ਸਵੇਰ ਦੀ ਗੱਲ ਆ, ਸਾਰਾ ਦਿਨ ਬੀਤ ਗਿਆ, ਤੇਰੇ ਦਿਮਾਗ 'ਚ ਕੀ ਫਿਰੀ ਜਾਂਦਾ? ਆਹ ਲੋਕਾਂ ਦੇ ਦਿਮਾਗ ਇੱਦਾਂ ਦੇ ਹੈ। ਗੁਰੂ ਹਰਗੋਬਿੰਦ ਸਾਹਿਬ ਤਾਂ ਭਲਾ ਕਰ ਰਹੇ ਨੇ ਅਤੇ ਉਹਦੀ ਨਿੰਦਾ ਕਰ ਰਹੇ ਨੇ। ਹਾਂਜੀ, ਅਬ ਲੋ ਨਹ ਗਿਲਾਨ ਕਹੋ ਕਰਤੇ। ਹਾਂ, ਅਤੇ ਸਿੱਖ ਕਹਿੰਦੇ, ਉਹ ਸਿੱਖ ਤਾਂ ਕਹਿਣੇ ਪੈਂਦੇ ਆ, ਨਿੰਦਕ ਕਹਿੰਦੇ ਦੇਖੋ ਇਹ ਗੁਰੂ ਹੁਣ ਅਜੇ ਤੱਕ ਵੀ ਨਹੀਂ ਛੱਡਦੇ, ਅਜੇ ਵੀ ਨਹੀਂ ਗਿਲਾਨੀ ਕਰਦੇ। ਸ਼ਾਹ ਹੁਸੈਨ ਤੇ ਔਰ ਨਹ ਡਰਤੇ। ਬਾਦਸ਼ਾਹ ਦੀ ਫੌਜ ਤੋਂ ਨਹੀਂ ਡਰਦੇ, ਰੋਜ਼ ਸ਼ਿਕਾਰ ਖੇਡ ਕੇ ਲਿਆਉਂਦੇ, ਸਰਕਾਰੀ ਜੂ ਸ਼ਿਕਾਰਗਾਹਾਂ ਦੇ ਵਿੱਚ ਜਾਂਦੇ, ਜਿੱਥੇ ਬਾਦਸ਼ਾਹ ਦਾ ਏਰੀਆ ਹੁੰਦਾ ਨਾ ਸ਼ਿਕਾਰ ਖੇਡਣਾ, ਉਹਦੇ ਜਾ ਕੇ ਸ਼ਿਕਾਰ ਮਾਰ ਲਿਆਉਂਦੇ ਨੇ। ਹੁਣ ਪੈਂਦੇ ਖਾਂ ਤੁਰਕ ਬਿਸਾਲਾ। ਫਿਰ ਪੈਂਦੇ ਖਾਂ ਬੜਾ ਜਵਾਨ ਹੈ, ਯੋਧਾ ਹੈ, ਮੁਸਲਮਾਨ ਪਠਾਨ ਹੈ। ਰਾਖਿਓ ਨਿਕਟ ਦਰਬ ਦੇ ਜਾਲਾ। ਉਹਨੂੰ ਕੋਲ ਰੱਖਿਆ, ਉਹਨੂੰ ਬੜੇ ਵਧੀਆ ਵਧੀਆ ਬਸਤਰ, ਵਧੀਆ ਵਧੀਆ ਸ਼ਸਤਰ ਤੇ ਮਾਇਆ ਦਿੰਦੇ ਨੇ। ਬੂਜ ਹੈ ਤਸਹਿ ਕਾਜ ਕਾਜ ਜੋ ਕਰਨਾ। ਜਿਹੜਾ ਕੋਈ ਕੰਮ ਕਰਨਾ ਪੈਂਦੇ ਖਾਂ ਦੀ ਸਲਾਹ ਨਾਲ ਕਰਦੇ ਨੇ। ਦਿਨ ਪ੍ਰਤ ਕਰ ਹੈ ਅਧਿਕ ਹੀ ਕਰਨਾ। ਉਹਦੇ ਤੇ ਬੜੀ ਦਇਆ ਕਰਦੇ ਨੇ, ਸਾਨੂੰ ਪੁੱਛਦੇ ਵੀ ਤੁਹਾਨੂੰ ਕੀ ਪੁੱਛੀ, ਤੁਸੀਂ ਕਿਸੇ ਘੜੇ ਦੇ ਢੱਕਣ ਹੋਵੋ ਤੇ ਸਹੀ, ਜੇ ਕੋਈ ਕਰਨ ਜੋਗੇ ਹੋਵੋ ਤੇ ਗੁਰੂ ਤੁਹਾਨੂੰ ਵੀ ਪੁੱਛ ਲਵੇ। ਸ਼ੰਕਾ ਹੀ ਕਰਨਾ, ਕਿੰਤੂ ਪਰੰਤੂ ਕਰਨਾ, ਹੋਰ ਗੱਲ ਕੋਈ ਨਹੀਂ ਪੱਲੇ। ਅਤੇ ਜਿਹੜੇ ਗੁਰਸਿੱਖ ਸੀਗੇ ਨਾ ਉਹ ਚੁੱਪ ਸਨ। ਭਾਈ ਗੁਰਦਾਸ ਜੀ ਤਾਂ ਬੜੇ ਕਮਾਲ ਦੇ ਬਚਨ ਲਿਖ ਰਹੇ ਸਨ, ਉਹ ਸਾਰਾ ਸੀਨ ਉਹਨਾਂ ਨੇ ਲਿਖਿਆ। ਨਿੰਦਕ ਜੋ ਬੋਲਦੇ ਸੀ ਉਹ ਵੀ ਲਿਖਿਆ,
ਅਤੇ ਜੋ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ, ਭਾਈ ਬਿਧੀ ਚੰਦ, ਭਾਈ ਜੇਠੇ ਵਰਗੇ ਸੋਚਦੇ ਸੀ ਉਹ ਵੀ ਲਿਖਿਆ। ਦੋਵੇਂ ਪੱਖ ਆਹਮਣੇ ਸਾਹਮਣੇ ਰੱਖ ਕੇ ਦੋ ਪੌੜੀਆਂ ਲਿਖੀਆਂ 26ਵੀਂ ਵਾਰ ਦੇ ਵਿੱਚ। ਪਹਿਲੀ ਪੌੜੀ ਮੰਜੀ ਬਹਿ ਸੰਤੋਖ ਦਾ ਕੁੱਤੇ ਰੱਖ ਸ਼ਿਕਾਰ ਖਿਡਾਇਆ, ਪਾਤਸ਼ਾਹ ਕਰਿਆਮ ਦੇ ਗੜ ਚੜਿਆ, ਪਾਤਸ਼ਾਹ ਚੜਾਇਆ, ਉਮਦ ਮਹਿਲ ਨ ਪਾਉਂਦੀ ਦੁਖੀ ਦੁਸ਼ਟ ਆਗੂ ਮੂੰਹ ਲਾਇਆ, ਬਾਣੀ ਕਰ ਗੁਣ ਗਾਮ ਦਾ ਕਥੇ ਨਾ ਸੁਣੇ ਨਾ ਗਾਵ ਸੁਣਾਇਆ, ਨੱਠਾ ਫਿਰੈ ਨਾ ਡਰਿਆ ਡਰਾਇਆ। 6ਵੇਂ ਪਾਤਸ਼ਾਹ ਬਾਰੇ ਜੋ ਨਿੰਦਕਾਂ ਦਾ ਵਿਊ ਸੀ ਉਹ ਦੱਸਿਆ, ਫਿਰ ਦੱਸਿਆ ਉਹਨਾਂ ਨੇ, ਉਹ ਕਹਿੰਦੇ ਬੂਹੇ ਕੁੱਤਾ ਜਿੰਦਾ, ਬੂਹੇ ਜਿੰਦਾ ਕੁੱਤਾ ਜਾਗਾ, ਕਿੱਕਰ ਆਸ ਪਾਸ ਜਿਉਂ ਬਾਗ ਹੈ। ਕਹਿੰਦੇ ਬਾਗ ਦੇ ਆਲੇ ਦੁਆਲੇ ਕਿੱਕਰ ਲਾਏ ਨੇ, ਕੰਡੇ ਨੇ, ਪਰ ਅੰਦਰ ਤਾਂ ਅਨਾਰ ਅਤੇ ਸੇਬ ਅਤੇ ਸੰਤਰੇ ਅਤੇ ਕੇਲੇ ਅਤੇ ਵਧੀਆ ਫਲ ਨੇ, ਪਰ ਕੰਡੇ ਜ਼ਰੂਰ ਨੇ ਕਿਉਂਕਿ ਅੰਦਰਲੇ ਫਲਾਂ ਦਾ ਕੋਈ ਨੁਕਸਾਨ ਨਾ ਕਰ ਦੇਵੇ। ਲੋਹੇ ਦਾ ਜਿੰਦਾ ਬਾਹਰ ਹੈ, ਅੰਦਰ ਸੋਹਣੇ ਮਕਾਨ 'ਚ ਫਰਨੀਚਰ ਬੜਾ ਵਧੀਆ, ਗਹਿਣੇ ਬੜੇ ਨੇ, ਭਾਂਡੇ ਬੜੇ ਨੇ, ਖਾਣ ਪੀਣ ਦੇ ਸਮਾਨ ਵਧੀਆ ਪਏ ਨੇ, ਸੋਹਣਾ ਘਰ ਭਰਿਆ, ਬਾਹਰ ਲੋਹੇ ਦਾ ਤਾਲਾ ਜਾਂ ਕੁੱਤਾ ਰੱਖਿਆ ਭੌਂਕਣ ਲਈ, ਕਿਉਂ ਰੱਖਿਆ? ਅੰਦਰਲੇ ਮਾਲ ਦੀ ਸੇਫਟੀ ਹੈ। ਗੁਰੂ ਦੇ ਘਰ ਵਿੱਚ ਭਗਤੀ, ਸੇਵਾ, ਸਿਮਰਨ, ਜਪ, ਤਪ, ਨਾਮ, ਬਾਣੀ, ਪ੍ਰੇਮ, ਇਹ ਬਹੁਤ ਵੱਡੀ ਪ੍ਰੋਪਰਟੀ ਹੈ। ਇਹਦੀ ਰਾਖੀ ਲਈ ਆ ਢਾਲਾਂ, ਤਲਵਾਰਾਂ, ਬਰਛੇ, ਬੰਦੂਕਾਂ ਨੇ, ਇਹ ਸਾਰਾ ਰਾਜਸੀ ਠਾਠ ਹੈ ਕਿ ਗੁਰੂ ਦੀ ਅੰਦਰਲੀ ਪ੍ਰੋਪਰਟੀ ਨੂੰ ਕੋਈ ਨੁਕਸਾਨ ਨਾ ਪਹੁੰਚਾ ਦੇਵੇ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਹ ਗੱਲ ਭਾਈ ਗੁਰਦਾਸ ਨੇ ਆਪਣੀਆਂ ਵਾਰਾਂ 'ਚ ਲਿਖੀ ਹੈ, ਪਰ ਉਹ ਮੂਰਖ ਕਿੱਥੇ ਸਮਝਦੇ, ਨਿੰਦਾ ਹੀ ਕਰੀ ਜਾਂਦੇ, ਨਿੰਦਾ ਹੀ ਕਰੀ ਜਾਂਦੇ। ਇਤਿਹਾਦਿਕ ਦੋਸ਼ਨ ਕੋ ਲਹਿ ਲਹਿ, ਮਹਾਰਾਜ ਦੇ ਉੱਤੇ ਦੋਸ਼ ਲਾਉਂਦੇ ਨੇ, ਲਾਈ ਜਾਂਦੇ ਨੇ। ਨਿੰਦ ਹੈ ਮਿਲ ਆਪਸ ਮਹਿ ਕਹਿ ਕਹਿ, ਆਪਸ 'ਚ ਬਹਿੰਦੇ ਨੇ ਨਿੰਦਾ ਕਰਦੇ, ਜਿੱਥੇ ਬਹਿੰਦੇ ਨਿੰਦਾ ਕਰਦੇ ਨੇ। ਸੁਧਾ ਸਰੋਵਰ ਲਵਪੁਰ ਆਦਿ, ਸ੍ਰੀ ਅੰਮ੍ਰਿਤਸਰ ਸਾਹਿਬ, ਲਾਹੌਰ, ਜਿੰਨੇ ਪੰਜਾਬ ਦੇ ਵੱਡੇ ਸ਼ਹਿਰ ਨੇ, ਮੁਲਤਾਨ ਵਗੈਰਾ, ਕਰਤ ਜਹਾਂ ਕਹਿ ਗੁਰ ਅਪਵਾਦ, ਗੁਰੂ ਹਰਗੋਬਿੰਦ ਸਾਹਿਬ ਦੀ ਨਿੰਦਾ ਹੋ ਰਹੀ ਹੈ, ਬੜੀ ਨਿੰਦਾ ਹੋ ਰਹੀ ਹੈ। ਮੈਂ ਪਹਿਲਾਂ ਗੱਲ ਕੀਤੀ ਸੀ ਨਾ ਵੀ ਸਭ ਤੋਂ ਜ਼ਿਆਦਾ ਵਡਿਆਈ ਹੋਈ ਸ੍ਰੀ ਗੁਰੂ ਰਾਮਦਾਸ ਜੀ ਦੀ, ਅਤੇ ਸਭ ਤੋਂ ਜ਼ਿਆਦਾ ਨਿੰਦਾ ਹੋਈ ਗੁਰੂ ਹਰਗੋਬਿੰਦ ਸਾਹਿਬ ਦੀ। ਕੁਝ ਗੱਲਾਂ ਕੁਦਰਤੀ ਦਸਾਂ ਪਾਤਸ਼ਾਹੀਆਂ ਵਿੱਚ ਸਮਾਨ, ਸਭ ਤੋਂ ਵੱਡੀ ਉਮਰ ਦੇ ਗੁਰੂ ਅਮਰਦਾਸ ਸਾਹਿਬ ਜੀ ਹੋਏ, ਸਭ ਤੋਂ ਛੋਟੀ ਉਮਰ ਸਤਿਗੁਰੂ 8ਵੇਂ ਪਾਤਸ਼ਾਹ ਜੀ ਮਹਾਰਾਜ ਹੋਏ। ਇਸੇ ਤਰ੍ਹਾਂ ਵੱਖਰੀਆਂ ਵੱਖਰੀਆਂ, ਸਭ ਤੋਂ ਵੱਡੇ ਕੱਦ ਕਾਠ ਵਾਲੇ ਮਹਾਰਾਜ 6ਵੇਂ ਪਾਤਸ਼ਾਹ ਹੋਏ, ਸਭ ਤੋਂ ਛੋਟੇ ਕੱਦ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਹੋਏ। ਇਹ ਕੁਝ ਚੀਜ਼ਾਂ ਨੇ ਜਿਹੜੀਆਂ ਗੁਰੂ ਸਾਹਿਬਾਂ ਦੇ ਬਾਰੇ ਜਨਰਲ ਨੌਲੇਜ ਵਿੱਚ ਆਉਂਦੀਆਂ ਨੇ ਗੁਰਪ੍ਰਤਾਪ 'ਚੋਂ। ਗੁਰੂ ਸਾਹਿਬ ਜੀ ਮਹਾਰਾਜ ਦੀ ਨਿੰਦਾ ਕਿੰਨੀ ਹੋ ਰਹੀ ਹੈ, ਕਹਿੰਦੇ ਪੰਜਾਬ ਹੀ ਨਹੀਂ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ ਵਿੱਚ ਇਹ ਗੱਲ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਸਰਬ ਸ਼੍ਰੋਮਣ ਗਾਦੀ ਥਿਰੇ, ਮੁੜਦੇ ਨਹੀਂ ਲੋਕ, ਕਹਿੰਦੇ ਗੱਦੀ ਬੜੀ ਵੱਡੀ ਸੀ ਗੁਰੂ ਨਾਨਕ ਦੀ, ਐਡੀ ਵੱਡੀ ਗੱਦੀ 'ਤੇ ਬਹਿ ਗਏ ਨੇ। ਅੰਗੀਕਾਰ ਕੋ ਕਰਮਨ ਕਰੇ, ਪਰ ਕੰਮ ਮਾੜੇ ਫੜ ਲਏ ਨੇ। ਸ਼ਿਕਾਰ ਖੇਡਣਾ ਕੋਈ ਗੁਰੂਆਂ ਦਾ ਕੰਮ ਹੈ, ਹਥਿਆਰ ਰੱਖਣੇ ਕੋਈ ਗੁਰੂਆਂ ਦਾ ਕੰਮ ਹੈ, ਘੋੜੇ ਰੱਖਣੇ, ਫੌਜਾਂ ਰੱਖਣੀਆਂ ਅਤੇ ਤਖਤ ਬਣਾਉਣੇ, ਇਹ ਗੁਰੂਆਂ ਨੂੰ ਥੋੜ੍ਹਾ ਸੋਭਦਾ, ਰਾਜਨੀਤੀ ਤੋਂ ਗੁਰੂਆਂ ਨੇ ਕੀ ਲੈਣਾ। ਨਿੰਦਾ ਇਉਂ ਕਰਦੇ ਨੇ, ਸੁਣਹਿ ਸਿੱਖ ਜਹ ਕਹਿ ਗੁਰ ਨਿੰਦਾ, ਆਖੋ ਵਾਹਿਗੁਰੂ, ਨਿੰਦਕ ਨਿੰਦਾ ਕਰਦੇ ਨੇ ਥਾਂ ਥਾਂ 'ਤੇ ਹੋ ਰਹੀ, ਤਾਂ ਸਿੱਖਾਂ ਨੂੰ ਸੁਣਨੀ ਪੈਂਦੀ, ਜਦੋਂ ਕੰਨਾਂ 'ਚ ਪੈਂਦੀ ਨਿੰਦਾ ਸਿੱਖਾਂ ਦੇ। ਹਾਂਜੀ, ਬਸ ਹੈ ਨਹਿ ਚਲ ਹੈ ਧਰ ਹੈ ਚਿੱਤ ਚਿੰਦਾ, ਵਿਚਾਰੇ ਸਿੱਖਾਂ ਦਾ ਵਸ ਨਹੀਂ ਚੱਲਦਾ, ਜਿਹੜੇ ਸ਼ਰਧਾਵਾਨ ਨੇ ਗੁਰੂ ਦੇ ਪਿਆਰ ਕਰਨ ਵਾਲੇ, ਉਹਨਾਂ ਦੀ ਕੋਈ ਪੇਸ਼ ਨਹੀਂ ਜਾਂਦੀ, ਉਹ ਚਿੰਤਾ ਕਰਦੇ ਨੇ ਵੀ ਇਹ ਮੂਰਖਾਂ ਨੂੰ ਕੌਣ ਸਮਝਾਵੇ, ਇਹਨਾਂ ਨੂੰ ਸਮਝ ਆਉਣੀ ਨਹੀਂ, ਇਹ ਨਿੰਦਾ ਕਰਦੇ ਨੇ। ਮਿਲ ਆਪਸ ਮਹਿ ਕਰਤ ਵਿਚਾਰੇ, ਆਪਸ ਵਿੱਚ ਵਿਚਾਰ ਕਰਦੇ ਨੇ, ਕੋਈ ਨਾ ਕਹਿ ਕਰ ਗੁਰ ਹਟਕਾਰੇ, ਕਹਿੰਦੇ ਆਪਾਂ ਗੁਰੂ ਸਾਹਿਬ ਨੂੰ ਕਹੀਏ ਵੀ ਮਹਾਰਾਜ ਇਹ ਲੀਲਾ ਬੰਦ ਕਰ ਦਿਓ, ਸਾਥੋਂ ਤੁਹਾਡੀ ਨਿੰਦਾ ਨਹੀਂ ਸੁਣੀ ਜਾਂਦੀ, ਲੋਕ ਨਿੰਦਾ ਕਰਦੇ ਨੇ ਅਤੇ ਸਾਡਾ ਮਨ ਦੁਖੀ ਹੁੰਦਾ ਹੈ। ਉਚਿਤ ਆਪ ਕੇ ਕਰਮ ਨਾ ਐਸੇ, ਮਹਾਰਾਜ ਨੂੰ ਬੇਨਤੀ ਕਰੀਏ ਵੀ ਇਹ ਕਰਮ ਤੁਹਾਨੂੰ ਕਰਨੇ ਠੀਕ ਨਹੀਂ। ਵਰਤ ਹੋ ਪਿਤਾ ਪਿਤਾਮਾ ਜੈਸੇ, ਜਿਵੇਂ ਮਹਾਰਾਜ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਜਾਂ ਗੁਰੂ ਨਾਨਕ ਦੇਵ ਜੀ ਵੱਡੇ ਗੁਰੂ ਰਹੇ ਨੇ, ਸ਼ਾਂਤ ਮਾਲਾ ਫੇਰਨੀ, ਨਾਮ ਜਪਣਾ, ਲੋ ਲੰਗਰ ਚਲਾਉਣਾ, ਸ਼ਾਂਤਮਈ ਢੰਗ ਨਾਲ ਤੁਸੀਂ ਵੀ ਵਰਤੋ। ਕਹਾਂ ਭਇਓ ਗੁਰ ਸੁਮਤ ਨਾ ਚੀਨ, ਪਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪ ਵੀ ਤਾਂ ਸਿਆਣੇ ਨੇ, ਅਸੀਂ ਉਹਨਾਂ ਨੂੰ ਕਿਵੇਂ ਸਮਝਾਈਏ। ਜਿਮ ਟਾਮਨ ਤੇ ਬਸ ਕਰ ਲੀਨ, ਪਤਾ ਨਹੀਂ ਕਿਸੇ ਨੇ ਕੀ ਟੂਣਾ ਕਰ ਦਿੱਤਾ, ਕਹਿੰਦੇ ਕਿਸੇ ਨੇ ਕੀ ਜਾਦੂ ਕਰਤਾ,
गुरु साहब न समझ नहीं भी इदा मेरी साड़ी निंदा हो रही है, सारा पंथ दुखी है। इत्यादिक सिख न मह हो साध संगत जी। इस तरह सिखा विच दो तरह दियां, एक तां उह सी जिहड़े सिख भी कहंदे सी निंदा भी करदे सी, पर दूजे उह सी जिहड़े निंदा कर सुण के भी राजी नहीं सी पर दुखी हुंदे सी। उह गुरु साहब नूं समझाउण दे वास्ते भी बेनती करिए, महाराज ਇਹ ਕੰਮ ਜਿਹੜਾ ਹੈ ਨਾ ਸਮਾਪਤ ਕਰ ਦਿਓ। ਦੁਖਿਤ ਅਧਿਕ ਚਿਤ ਗੁਰ ਇਮ ਜੋਇ ਹੋ। ਤੇ ਗੁਰੂ ਸਾਹਿਬ ਬੜੇ ਆਨੰਦ ਵਿੱਚ ਬੇਪਰਵਾਹ ਵਿਚਰ ਰਹੇ ਸਨ। ਬਹੁਰ ਵਿਆਹ ਕੋ ਦਿਨ ਨਿਰਰਾਮੋ। ਉਧਰੋਂ ਸਾਧ ਸੰਗਤ ਜੀ ਬੀਬੀ ਬੀਰੋ ਦੇ ਵਿਆਹ ਦਾ ਦਿਨ ਨੇੜੇ ਆ ਗਿਆ। ਜੇਠ ਦੀ 26 ਤਰੀਕ ਨੂੰ ਬਰਾਤ ਆਉਣੀ ਹੈ, ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਨੇ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਆਪਣੇ ਆਨੰਦ 'ਚ ਬੈਠੇ ਨੇ। ਸਕਲ ਮਸੰਦਨ ਬਾਕ ਲਾਇਓ। ਸਾਰੇ ਮਸੰਦ ਇਕੱਠੇ ਹੋਏ ਅਤੇ ਮਸੰਦ ਗੁਰੂ ਜੀ ਕੋਲ ਆ ਕੇ ਕਹਿਣ ਲੱਗੇ, ਕੀ ਜ ਹੈ ਮੇਲ ਬੁਲਾਵਨ ਸਾਰੋ। ਮਹਾਰਾਜ ਜੀ ਮੇਲ ਨੂੰ ਬੁਲਾ ਲਓ, ਚਿੱਠੀਆਂ ਲਿਖ ਦਿਓ ਵੀ ਸਾਰਾ ਮੇਲ ਅੰਮ੍ਰਿਤਸਰ ਆ ਜਾਵੇ। ਵਿਆਹ ਦੇ ਉੱਤੇ ਪਹਿਲਾਂ ਮੇਲ ਆਉਂਦਾ ਫਿਰ ਬਰਾਤ ਆਉਂਦੀ। ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਸੱਦਾ ਭੇਜਾਂਗੇ ਤਾਂ ਹੀ ਆਉਣਗੇ ਸਾਰੇ ਵਿਆਹ 'ਤੇ। ਹਾਂਜੀ ਕਾਜ ਮਹਾ ਕਿਮ ਹਿਰਦੇ ਬਿਸਾਰੋ। ਵੱਡਾ ਕੰਮ ਹੈ ਗੁਰੂ ਜੀ ਦੇ, ਤੁਸੀਂ ਹੱਥ ਹੱਥ ਕਰਕੇ ਬੈਠੇ, ਖਿਆਲ ਨਹੀਂ ਕੀਤਾ ਵੀ ਬੁਲਾਉਣੇ ਵੀ ਨੇ ਰਿਸ਼ਤੇਦਾਰ, ਸਾਰੀ ਬਰਾਦਰੀ ਸਾਰੇ ਭਾਈਚਾਰੇ ਨੂੰ ਸੱਦਣਾ। ਮਹਾਰਾਜ ਜੀ ਵਿਆਹ ਦੀਆਂ ਚਿੱਠੀਆਂ ਲਿਖੀਏ, ਬੁਲਾਈਏ ਸਾਰੇ ਨਾਨਕੇ, ਸਾਰੇ ਹੋਰ ਰਿਸ਼ਤੇਦਾਰ ਉਹ ਆਉਣੇ ਚਾਹੀਦੇ ਨੇ ਵਿਆਹ ਦੇ ਵਿੱਚ। ਕਰੋ ਕਰਾਹੇ ਅਬ ਹੈ ਚਰਾਵਨ। ਮਹਾਰਾਜ ਲੁਹਾਈਆਂ ਨੂੰ ਕਹੋ ਵੀ ਲੰਗਰ ਮਠਿਆਈਆਂ ਜਲੇਬੀਆਂ ਲੱਡੂ ਹੋਰ ਜਿਹੜੇ ਵਿਆਹ ਦੇ ਵਿੱਚ ਪਕਵਾਨ ਬਣਾਉਣੇ ਨੇ ਉਹ ਵੀ ਤਿਆਰ ਕਰਨ। ਛੇਤੇ ਹੀ ਆ ਗਿਆ ਵਿਆਹ ਤਾਂ ਥੋੜ੍ਹੇ ਦਿਨਾਂ ਨੂੰ ਮਹਾਰਾਜ ਨੇੜੇ ਆ ਰਹੀ ਹੈ 26 ਤਰੀਕ ਜੇਠ ਦੀ। ਆਇਸ ਦੇਹੋ ਪਕਵਾਨ ਪਕਾਵਨ। ਆਗਿਆ ਦਿਓ ਵੀ ਮਿਸ ਜਿਹੜੇ ਲੁਹਾਈ ਨੇ ਉਹ ਚੁੱਲ੍ਹੇ 'ਤੇ ਆਪਣਾ ਪਕਵਾਨ ਮਠਿਆਈਆਂ ਤਿਆਰ ਕਰਨ ਹੁਣ ਸ਼ੁਰੂ ਕਰ ਦੇਣ। ਆ ਗਿਆ ਗੰਗਾ ਮਾਤ ਸੁਜਾਨਾ। ਅੱਗੇ ਤਾਂ ਮਾਤਾ ਜੀ ਸਨ, ਮਾਤਾ ਗੰਗਾ ਜੀ ਤੁਹਾਡੇ, ਉਹ ਸਾਰਾ ਕੁਝ ਆਪੇ ਕਰ ਕਰਾ ਲੈਂਦੇ ਸੀ। ਹੁਣ ਮਾਤਾ ਜੀ ਤੋਂ ਬਿਨਾਂ ਤੁਹਾਨੂੰ ਹੀ ਮਹਾਰਾਜ ਸਾਰਾ ਕੁਝ ਦੇਖਣਾ ਪੈਣਾ, ਹੁਣ ਵੱਡੇ ਤੁਸੀਂ ਹੋ ਇਸ ਘਰ ਦੇ ਵਿੱਚ। ਕਾਜ ਸੰਭਾਰਤ ਜਿਤਕ ਮਹਾਨਾ। ਮਾਤਾ ਜੀ ਦੇ ਹੁੰਦਿਆਂ ਤੁਹਾਨੂੰ ਕੋਈ ਫਿਕਰ ਨਹੀਂ ਸੀ, ਸਾਨੂੰ ਕੋਈ ਫਿਕਰ ਨਹੀਂ, ਮਾਤਾ ਦੱਸੀ ਜਾਂਦੀ ਸੀ ਅਸੀਂ ਕਰੀ ਜਾਂਦੇ ਸੀ। ਹੁਣ ਸਾਰਾ ਕੰਮ ਗੁਰੂ ਜੀ ਤੁਹਾਨੂੰ ਦੱਸਣਾ ਪੈਣਾ ਅਤੇ ਸਾਨੂੰ ਕਰਨਾ ਪੈਣਾ। ਜਥਾ ਯੋਗ ਮੰਗਲ ਕਰਵਾਵਤ। ਜਿਵੇਂ ਮਾਤਾ ਕਰਾਉਂਦੀ ਸੀ ਖੁਸ਼ੀਆਂ ਨਾਲ ਸਾਰੇ ਕੰਮ ਹੋ ਜਾਂਦੇ ਸੀ। ਆਇਸ ਦੇ ਤੇ ਨੀਕ ਬਣਾਵਤ। ਮਾਤਾ ਜੀ ਆਗਿਆ ਦਿੰਦੇ ਹੁੰਦੇ ਸੀ ਅਤੇ ਅਸੀਂ ਬਣਾ ਲੈਂਦੇ ਸੀ ਸਾਰਾ ਕੁਝ। ਅਬ ਤਾਂ ਰਾਵਰ ਕੇ ਇਖਤਿਆਰ। ਹੁਣ ਤਾਂ ਮਹਾਰਾਜ ਸਿਰਫ ਤੁਹਾਡੇ ਕੋਲ ਹੀ ਹੈ ਨਾ, ਹੁਣ ਤੁਸੀਂ ਵੱਡੇ ਹੋ ਅਤੇ ਹੁਣ ਸਾਰਾ ਕੁਝ ਤੁਸੀਂ ਕਰਨਾ ਕਿ ਮਾਤਾ ਜੀ ਤਾਂ ਜੋਤੀ ਜੋ ਸਮਾ ਗਏ ਨੇ। ਮਾਤਾ ਗੰਗਾ ਜੀ ਕਰਵਾਵੋ ਸਭ ਕਾਰਜ ਤਿਆਰ। ਛੇਵੇਂ ਪਾਤਸ਼ਾਹ ਨੂੰ ਮਸੰਦ ਕਹਿੰਦੇ, ਮਹਾਰਾਜ ਆਪ ਸਾਰਾ ਕੁਝ ਤਿਆਰੀ ਕਰਵਾਓ, ਵਿਆਹ ਦੇ ਦਾ ਦਿਨ ਬਾਹਲਾ ਹੀ ਨੇੜੇ ਆ ਰਿਹਾ, ਬਰਾਤ ਆਉਣ ਵਾਲੀ ਹੈ। ਸੁਨ ਗੁਰ ਕਿਤਕ ਕਾਲ ਨਹਿ ਕਹਿਓ। ਉਹ ਮਸੰਦ ਕਹੀ ਜਾਂਦੇ ਮਹਾਰਾਜ ਚੁੱਪ ਕਰਕੇ ਬੈਠੇ, ਹੈਂ ਜਿਵੇਂ ਸੁਣਦੇ ਹੀ ਨਹੀਂ ਪਏ। ਕੁਝ ਸਮਾਂ ਉਹ ਵਿਚਾਰੇ ਕਹਿ ਕੇ ਚੁੱਪ ਕਰਕੇ, ਗੁਰੂ ਜੀ ਬੋਲੇ ਹੀ ਨਹੀਂ। ਹਾਂਜੀ ਆ ਗਏ ਬਿਘਨ ਹੋਣ ਕੋ ਲਹਿਓ। ਕਿਉਂਕਿ ਜਾਣਦੇ ਸਨ ਵੀ ਵਿਆਹ ਕਿੱਦਾਂ ਦਾ ਹੋਣਾ, ਵਿਆਹ ਦੇ ਵਿੱਚ ਤਾਂ ਜੰਗ ਹੋਣਾ ਅਤੇ ਵਿਆਹ ਦੇ ਇੱਥੇ ਕਿਹਨੂੰ ਮੇਲ 'ਚ ਬੁਲਾਵਾਂਗੇ ਅਤੇ ਕਿਹਨੂੰ ਇੱਥੇ ਲੱਡੂ ਖੁਲਾਵਾਂਗੇ, ਇੱਥੇ ਤਾਂ ਪਤਾ ਨਹੀਂ ਕੀ ਕੁਛ ਹੋਣਾ, ਖੂਨ ਖਰਾਬਾ ਹੋਣਾ, ਜੰਗ ਹੋਣਾ, ਜਾਣਦੇ ਸੀ ਮਹਾਰਾਜ ਅੰਤਰਜਾਮੀ। ਇਸ ਕਰਕੇ ਮਸੰਦਾਂ ਨੂੰ ਨਹੀਂ ਕੁਝ ਦੱਸਿਆ, ਚੁੱਪ ਕਰਕੇ ਬੈਠੇ ਰਹੇ। ਮੌਨ ਠਾਨ ਕਰ ਬੈਠੇ ਸਵਾਮੀ। ਚੁੱਪ ਕਰਕੇ ਬੈਠੇ ਰਹੇ, ਮੌਨ ਧਾਰ ਕੇ। ਕੁਛ ਨਾ ਬਖਾਨਿਓ ਅੰਤਰ ਜਾਮੀ। ਮੇਰੇ ਸਤਿਗੁਰੂ ਅੰਤਰ ਜਾਮੀ ਕੁਛ ਨਹੀਂ ਬੋਲੇ। ਵੇਖ ਸੁਭਾਵ ਕੋ ਸਭ ਬਿਸਮਾਏ। ਗੁਰੂ ਦਾ ਇਹ ਸੁਭਾਅ ਵੇਖ ਕੇ ਸਾਰੇ ਹੈਰਾਨ ਹੋਏ ਵੀ ਕਿੱਦਾਂ ਦਾ ਸੁਭਾਅ ਹੋ ਗਿਆ, ਕਿੱਦਾਂ ਦਾ ਨੇਚਰ ਹੋ ਗਿਆ। ਅਸੀਂ ਕਹਿੰਦੇ ਹਾਂ ਵੀ ਵਿਆਹ ਦੀ ਤਿਆਰੀ ਕਰੋ, ਕੋਈ ਬੋਲਦੇ ਹੀ ਨਹੀਂ। ਹਾਂਜੀ ਕਹਾਂ ਗੁਰੂ ਗਤ ਲਖੀ ਨਾ ਜਾਏ। ਮਸੰਦ ਆਪਸ 'ਚ ਗੱਲਾਂ ਕਰਦੇ, ਪਤਾ ਨਹੀਂ ਕੀ ਦਿਲ ਵਿੱਚ ਚੱਲ ਰਹੀ ਹੈ ਮਹਾਰਾਜ ਦੇ, ਇਹਨਾਂ ਦੀ ਗੱਤ ਹੀ ਜਾਣਦੇ ਨੇ। ਬਹਰੋ ਮੰਦਰ ਜਾਏ ਪ੍ਰਵੇਸ਼ੇ। ਮਹਾਰਾਜ ਨੇ ਮਸੰਦਾਂ ਨੂੰ ਹਾਂ ਨਾ ਕੁਛ ਨਹੀਂ, ਹੂੰ ਹਾਂ ਕੁਛ ਨਹੀਂ ਕੀਤੀ, ਉੱਠ ਕੇ ਅੰਦਰ ਆਪਣੇ ਮਹਿਲਾਂ 'ਚ ਜਾ ਬੈਠੇ। ਥਿਰ ਪ੍ਰਿਯੰਕ ਪਰ ਜਬ ਹੂੰ ਬੈਸੇ। ਜਦੋਂ ਪਲੰਘ 'ਤੇ ਜਾ ਕੇ ਬੈਠ ਗਏ ਤਬ ਦਮੋਦਰੀ ਚੱਲ ਕਰ ਆਈ। ਤਾਂ ਮਾਤਾ ਦਮੋਦਰੀ ਜੀ ਗੁਰੂ ਸਾਹਿਬ ਦੇ ਵੱਡੇ ਮਹਿਲ ਚੱਲ ਕੇ ਆਏ। ਸੁਤਾ ਵਿਆਹ ਕੀ ਗੱਥ ਸਮਝਾਈ। ਉਹ ਮਹਾਰਾਜ ਨੂੰ ਕਹਿਣ ਲੱਗੀ, ਮਹਾਰਾਜ ਵਿਆਹ ਬੇਟੀ ਆਪਣੀ ਦਾ ਬਹੁਤ ਨੇੜੇ ਆ ਗਿਆ, ਦਿਨ ਥੋੜ੍ਹੇ ਰਹਿ ਗਏ ਨੇ। ਕਿਉਂ ਨਾ ਕਰਾਵਤ ਹੋ ਸਭ ਆਹਰ। ਮਹਾਰਾਜ ਵਿਆਹ ਦੀ ਤਿਆਰੀ ਕਿਉਂ ਨਹੀਂ ਕਰਾਉਂਦੇ, ਲੁਹਾਈ ਵੀ ਬਿਠਾਓ, ਕੋਈ ਦਰਜੀ ਲਾਓ, ਕੋਈ ਗਹਿਣੇ ਕੱਪੜੇ ਬਣਾਓ, ਕੱਪੜਾ ਲੱਤਾ ਬਣਾਓ, ਸਾਰੀ ਤਿਆਰੀ ਵਿਆਹ ਦੀ ਕਰਨੀ ਪੈਣੀ ਹੈ।
ਕਾਜ ਵਿਸਾਲ ਬਿਦਤ ਭਾ ਜ਼ਾਹਰ। ਕੰਮ ਬਹੁਤ ਵੱਡਾ ਹੈ ਅਤੇ ਕਿਰਪਾ ਕਰਕੇ ਮਹਾਰਾਜ ਜੀ ਹੁਣ ਤਿਆਰੀ ਕਰਾਓ। ਆਪ ਜੀ ਆਤੇ ਆਤਰ ਕੇ ਬੈਠੇ ਹੋ, ਵਿਆਹ ਦਾ ਦਿਨ ਨੇੜੇ ਆ ਰਿਹਾ। ਅਬ ਹੈ ਕਰਾਹੇ ਕਹਿ ਚਰ ਵਾਵ ਹੋ, ਵਿਆਹ ਦੇ ਕੜਾਹੇ ਚੜਾ ਦਿਓ, ਲਵਾਈਆਂ ਨੂੰ ਕਵੋ ਮਠਿਆਈਆਂ ਬਣਾ ਲੈਣ। ਜਿਤ ਕਿਤ ਤੇ ਸਭ ਮੇਲ ਬੁਲਾਵ ਹੋ, ਤੋ ਮੇਲ ਨੂੰ ਬੁਲਾ ਲਓ। ਇਸ ਤਰ੍ਹਾਂ ਮਾਤਾ ਜੀ ਕਹਿੰਦੇ ਹੈ ਅਤੇ ਮਹਾਰਾਜ ਅੱਗੋਂ ਕੀ ਜਵਾਬ ਦੇਣਗੇ ਅਤੇ ਕੀ ਲੀਲਾ ਕਰਨਗੇ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ ਜੀ। ਹੇ ਗੋਬਿੰਦ, ਹੇ ਗੋਪਾ ਬਿੰਦ, ਹੇ ਗੋਪਾ ਬਿੰਦ, ਹੇ ਗੋਪਾ ਬਿੰਦ, ਹੇ ਗੋਪਾ ਬਿੰਦ, ਹੇ ਗੋਪਾ।